ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਸਕਾਈ 771 ਤੇ KTV ਤੇ ਮੈਂ ਹਾਂ ਤੁਹਾਡੀ ਆਪਣੀ ਕਿਰਨ। ਅੱਜ ਮੈਂ ਤੁਹਾਡੇ ਲਈ ਇੱਕ ਵੱਖਰਾ ਤੇ ਜ਼ਰੂਰੀ ਪ੍ਰੋਗਰਾਮ ਲੈ ਕੇ ਆ ਰਹੀ ਹਾਂ ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਜ਼ਰੂਰ ਸੁਣੋਗੇ ਤੇ ਜੁੜੇ ਰਹੋਗੇ ਸਾਡੇ ਨਾਲ। ਤੇ ਸਾਡੇ ਸਾਰੇ ਦਰਸ਼ਕ ਪਿਛਲੇ ਕੁਝ ਹਫ਼ਤਿਆਂ ਤੋਂ ਵੇਖਿਆ ਹੋਣਾ ਕਿ ਯੂਨਾਈਟਿਡ ਸਿੱਖਸ ਦਾ ਇੱਕ ਐਡਵਰਟ ਚੱਲ ਰਿਹਾ ਸੀ ਸਾਡੇ ਸਕਰੀਨ ਤੇ ਯੂਨਾਈਟਿਡ ਸਿੱਖਸ ਇੱਕ ਨਵਾਂ ਪ੍ਰੋਜੈਕਟ ਲੈ ਕੇ ਆ ਰਿਹਾ ਸਾਡੇ ਲਈ, ਇੱਕ ਕੋਵਿਡ ਲਿਸਨਿੰਗ ਹੈਲਪਲਾਈਨ। ਤੇ ਅੱਜ ਆਪਾਂ ਉਹਨਾਂ ਦੇ ਕੁਝ ਟੀਮ ਮੈਂਬਰਸ ਦੇ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਇਹ ਜਿਹੜਾ ਪ੍ਰੋਜੈਕਟ ਆ ਮੋੜੇ ਲੈ ਕੇ, ਜਿਨ੍ਹਾਂ ਦਾ ਸਾਰਾ ਹੱਥ ਆ ਇਸ ਪ੍ਰੋਜੈਕਟ ਦੇ ਵਿੱਚ। ਤੇ ਗੱਲਬਾਤ ਕਰਨ ਤੇ ਪ੍ਰੋਜੈਕਟ ਦੇ ਬਾਰੇ ਗੱਲਬਾਤ ਕਰਨ ਤੋਂ ਪਹਿਲਾਂ ਆਓ ਜੀ ਆਪਾਂ ਵੀਡੀਓ ਦੇ ਵੱਲ ਚੱਲਦੇ ਆ। ਵਧੀਆ ਵੀਰੇ ਵਧੀਆ। ਉਹ ਗੱਲ ਸੁਣ। ਹਾਂਜੀ ਹਾਂਜੀ ਵੀਰੇ ਦੱਸੋ ਕੀ ਗੱਲ ਹੋ ਗਈ? ਪਰੇਸ਼ਾਨ ਜਿਹਾ ਕਦੋਂ ਹੋਇਆ ਬੈਠਾ? ਕੀ ਦੱਸਾਂ ਵੀਰੇ, ਮੇਰੀ ਦਾਦੀ ਜੀ ਨੂੰ 10 ਸਾਲ ਹੋ ਗਏ ਯੂਕੇ ਦੇ ਵੋਲਵਰਹੈਂਪਟਨ ਸ਼ਹਿਰ ਵਿੱਚ ਰਹਿੰਦੀ ਨੂੰ। ਅੱਛਾ, ਫੇਰ ਤਾਂ ਤੇਰੀ ਦਾਦੀ ਨੂੰ ਨਜ਼ਾਰੇ ਆ ਯਾਰ। ਵੀਰੇ ਕੱਲ ਦੇ ਨਜ਼ਾਰੇ। ਕਿਉਂ, ਕੀ ਹੋ ਗਿਆ? ਵੀਰੇ ਯੂਕੇ ਵਿੱਚ ਤਾਂ ਲਾਕਡਾਊਨ ਹੋਇਆਗਾ ਤੇ ਮੇਰੀ ਦਾਦੀ ਘਰ ਵਿੱਚ ਇਕੱਲੀ ਉਦਾਸ ਬੈਠੀ ਰਹਿੰਦੀ ਆ। ਹਾਂ ਯਾਰ, ਉੱਥੇ ਤਾਂ ਸੱਚਮੁੱਚ ਲੋਕਡਾਊਨ ਆ, ਪਰ ਤੇਰੀ ਦਾਦੀ ਉਦਾਸ ਕਦੋਂ ਬੈਠੀ ਰਹਿੰਦੀ ਆ? ਕਿਉਂਕਿ ਉਹਨਾਂ ਨਾਲ ਕੋਈ ਗੱਲਾਂ ਬਾਤਾਂ ਕਰਨ ਵਾਲਾ ਨਹੀਂ ਹੁੰਦਾ। ਯਾਰ ਤੂੰ ਹੈ ਤਾਂ ਹੈਗਾ, ਮੈਂ ਤੂੰ ਕਰ ਲਿਆ ਕਰ। ਵੀਰੇ ਤੈਨੂੰ ਪਤਾ ਤਾਂ ਹੈਗਾ ਮੇਰੇ ਪੇਪਰ ਚੱਲਦੇ ਆ, ਮੇਰੇ ਕੋਲ ਗੱਲਾਂ ਕਰਨ ਦਾ ਟਾਈਮ ਕਿੱਥੇ ਆ। ਅੱਛਾ ਜੀ, ਜਦੋਂ ਤੱਕ ਚੀਜ਼ ਲੈਣੀ ਹੁੰਦੀ ਆ ਦਾਦੀ ਜੀ ਮੈਨੂੰ ਆਹ ਭੇਜ ਦੋ, ਦਾਦੀ ਜੀ ਮੈਨੂੰ ਉਹ ਭੇਜ ਦੋ, ਤੇ ਜਦੋਂ ਦਾਦੀ ਜੀ ਨੇ ਗੱਲ ਕਰਨੀ ਹੁੰਦੀ ਆ ਉਦੋਂ ਤੁਹਾਡੇ ਕੋਲ ਟਾਈਮ ਨਹੀਂ। ਅਗੇ ਸਾਡੀ ਪੜ੍ਹਾਈ ਚੱਲਦੀ ਆ। ਵੀਰੇ ਮੈਂ ਕੀ ਕਰਾਂ, ਮੇਰੀ ਤਾਂ ਆਪ ਮਜਬੂਰੀ ਆ। ਹਾਂ ਯਾਰ, ਤੇਰੀ ਵੀ ਮਜਬੂਰੀ ਆ। ਚਲ ਤੂੰ ਟੈਨਸ਼ਨ ਨਾ ਲੈ, ਮੇਰੀ ਮਾਸੀ ਵੀ ਯੂਕੇ ਦੇ ਵੋਲਵਰਹੈਂਪਟਨ ਸ਼ਹਿਰ ਵਿੱਚ ਰਹਿੰਦੀ ਆ। ਉਹਨਾਂ ਨੇ ਮੈਨੂੰ ਦੱਸਿਆ ਸੀ ਉੱਥੇ ਯੂਨਾਈਟਿਡ ਸਿੱਖਸ ਨਾਮ ਦੀ ਇੱਕ ਸੰਸਥਾ ਵਾ। ਅੱਛਾ। ਹਾਂ, ਉਹ ਸੰਸਥਾ ਨੇ ਗੱਲਾਂ ਬਾਤਾਂ ਕਰਨ ਲਈ ਕਾਲ ਸੇਵਾ ਸ਼ੁਰੂ ਕੀਤੀ ਆ ਤੇ ਆਪਣੀ ਦਾਦੀ ਜੀ ਨੂੰ ਕਹਿ ਰਹੀ ਜਦੋਂ ਵੀ ਗੱਲਾਂ ਬਾਤਾਂ ਕਰਨ ਨੂੰ ਦਿਲ ਕਰੇ ਮੰਡੇ ਤੋਂ ਫਰਾਈਡੇ 1 PM ਤੋਂ ਲੈ ਕੇ 7 PM ਤੱਕ ਜਦੋਂ ਵੀ ਗੱਲ ਕਰਨ ਨੂੰ ਦਿਲ ਕਰੇ ਉਹਨਾਂ ਨੂੰ ਕਾਲ ਕਰ ਲਵੇ। ਅੱਛਾ ਵੀਰੇ, ਪਰ ਉਹਨਾਂ ਦਾ ਨੰਬਰ ਕਿਹੜਾ ਵਾ? ਉਹਨਾਂ ਦਾ ਨੰਬਰ ਹੈਗਾ ਵਾ 0330361। ਠੀਕ ਆ, ਮੈਂ ਹੁਣੇ ਭੇਜਦਾ ਦਾਦੀ ਜੀ ਨੂੰ ਨੰਬਰ। ਹਾਂ ਹਾਂ, ਭੇਜ ਦੇ। ਤੇ ਆਪਣੀ ਦਾਦੀ ਜੀ ਨੂੰ ਇਹ ਵੀ ਕਹਿ ਦੀ ਕੋਵਿਡ ਦੇ ਦੌਰਾਨ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੋਵੇ ਜਾਂ ਕਿਸੇ ਦਾ ਕੋਈ ਕੰਮ ਬੰਦ ਪਿਆ ਹੋਵੇ, ਇਹ ਸੰਸਥਾ ਉਹਨਾਂ ਦੀ ਵੀ ਮਦਦ ਕਰਦੀ ਆ। ਉਹ ਤਾਂ ਠੀਕ ਆ ਵੀਰੇ, ਪਰ ਉਹ ਮੇਰੀ ਦਾਦੀ ਨਾਲ ਗੱਲਾਂ ਬਾਤਾਂ ਵਧੀਆ ਕਰਨਗੇ। ਉਹ ਤੂੰ ਟੈਨਸ਼ਨ ਨਾ ਲੈ, ਉਹਨਾਂ ਨੂੰ ਗੱਲਾਂ ਬਾਤਾਂ ਕਰਨ ਦੀ ਸਪੈਸ਼ਲ ਟ੍ਰੇਨਿੰਗ ਮਿਲੀ ਹੋਈ ਆ। ਠੀਕ ਆ ਵੀਰੇ, ਮੈਂ ਹੁਣੇ ਆਪਦੀ ਦਾਦੀ ਜੀ ਨੂੰ ਉਹਨਾਂ ਦਾ ਨੰਬਰ ਭੇਜਦਾ। ਆਪਾਂ ਸਾਰੇ ਨੇ ਵੇਖਿਆ ਹੈ ਕਿ ਇਸ ਵੀਡੀਓ ਦੇ ਰਾਹੀਂ ਕਿ ਕਿਵੇਂ ਕੋਵਿਡ ਦੇ ਦੌਰਾਨ ਕਾਫੀ ਪਰਿਵਾਰਾਂ ਤੇ ਬਹੁਤ ਵੱਡਾ ਅਸਰ ਪਿਆ ਕੋਵਿਡ ਕਰਕੇ। ਤੇ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਰੋਨਾ ਵਾਇਰਸ ਕਰਕੇ ਕਾਫੀ ਲੋਕਾਂ ਤੇ ਅਸਰ ਪਿਆ, ਇਹ ਹੋ ਸਕਦਾ ਮੈਂਟਲੀ, ਫਿਜ਼ੀਕਲੀ ਤੇ ਸੋਸ਼ਲੀ ਵੀ। ਤੇ ਆਓ ਜੀ ਆਪਾਂ ਇਸ ਪ੍ਰੋਜੈਕਟ ਬਾਰੇ ਜਾਣਕਾਰੀ ਲੈਂਦੇ ਆ ਮਨਜਿੰਦਰਪਾਲ ਕੌਰ ਤੋਂ ਤੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਆਪਾਂ ਪਤਾ ਚੁੱਕਾਲ। ਮਨਜਿੰਦਰਪਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਕੇ, ਸੋ ਮੈਂ ਤੁਹਾਡੇ ਤੋਂ ਪਹਿਲਾਂ ਪ੍ਰੋਜੈਕਟ ਬਾਰੇ ਗੱਲਬਾਤ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦੀ ਹਾਂ ਤੁਹਾਡੇ ਬਾਰੇ। ਬਰੀਫਲੀ ਤੁਸੀਂ ਸਾਨੂੰ ਦੱਸਿਓ ਕਿ ਤੁਹਾਡਾ ਬੈਕਗਰਾਉਂਡ ਕਿੱਥੋਂ ਦਾ ਆ ਤੇ ਤੁਸੀਂ ਕਿੱਦਾਂ ਯੂਨਾਈਟਿਡ ਸਿੱਖਸ ਦੇ ਵਿੱਚ ਇਸ ਆਰਗੇਨਾਈਜੇਸ਼ਨ ਵਿੱਚ ਜੁੜੇ। ਹਾਂਜੀ, ਇਹ ਤਾਂ ਬਹੁਤ ਪੁਰਾਣੀ ਗੱਲ ਹੈ, ਪਰ ਖੈਰ ਕਰ ਲਈਏ। 19 ਕੁ ਸਾਲ ਪਹਿਲਾਂ ਮੈਂ ਯੂਨਾਈਟਿਡ ਸਿੱਖਸ ਨਾਲ ਜੁੜੀ ਸਾਂ। ਮਤਲਬ ਕਿ ਆਪਾਂ ਯੂਨਾਈਟਿਡ ਸਿੱਖਸ ਦਾ UK ਦਾ ਚੈਪਟਰ ਸ਼ੁਰੂ ਕੀਤਾ ਸੀ। ਮੈਨੂੰ ਅਜੇ ਵੀ ਯਾਦ ਹੈ 2 ਤਰੀਕ ਸੀ ਨਵੰਬਰ ਦੀ 2002 ਵਿੱਚ। ਤੇ ਅੱਜ ਕਿੰਨੇ ਸਾਲ ਹੋ ਗਏ ਨੇ, ਹੈ ਨਾ? 18-19 ਸਾਲ ਹੋ ਗਏ ਨੇ। ਸੋ ਪਿਛਲੇ ਸਾਲਾਂ ਤੋਂ ਕਦੇ ਲੋਕ ਤੁਸੀਂ ਸਾਨੂੰ ਵੇਖਿਆ ਹੋਏਗਾ ਵੱਖਰੇ ਚੈਨਲਸ ਤੇ, ਜਿੱਥੇ ਅਸੀਂ ਜਾਣ ਕਰਕੇ ਜ਼ਿਆਦਾ ਅਸੀਂ ਐਡਵੋਕੇਸੀ ਦਾ ਕੰਮ ਕੀਤਾ ਹੈ। ਤੁਹਾਨੂੰ ਯਾਦ ਹੋਏਗਾ ਜਦੋਂ ਫਰਾਂਸ ਦੇ ਵਿੱਚ ਦਸਤਾਰ ਦਾ ਮੁੱਦਾ ਖੜਾ ਹੋਇਆ ਸੀ, ਜਦੋਂ ਫਰਾਂਸ ਦੇ ਪ੍ਰਧਾਨ ਨੇ ਅਨਾਉਂਸ ਕੀਤਾ ਸੀ ਕਿ ਅਸੀਂ ਧਾਰਮਿਕ ਚਿੰਨ੍ਹਾਂ ਤੇ ਪਾਬੰਦੀ ਲਾਉਣੀ ਹੈ। ਫਿਰ ਉਹ ਕੇਸਿਸ ਅਸੀਂ ਸਾਰੇ ਗੁਰਦੁਆਰਿਆਂ ਵਿੱਚ ਗਏ ਸੀ ਉਹ ਕੇਸ ਦੇ ਬਾਰੇ ਦੱਸਣ, ਕਿਉਂਕਿ ਸੰਗਤ ਦੀ ਸਹਾਇਤਾ ਨਾਲ ਅਸੀਂ ਜਾਣਾ ਸੀ। ਸੋ ਉਹ ਕੇਸਿਸ ਆਪਾਂ ਯੂਨਾਈਟਿਡ ਨੇਸ਼ਨਸ ਤੱਕ ਲੈ ਕੇ ਗਏ। ਫਿਰ ਇਸ ਤਰ੍ਹਾਂ ਬਹੁਤ ਕੁਝ ਕਰਦੇ ਰਹੇ ਹਾਂ ਪਿਛਲੇ 18 ਸਾਲਾਂ ਤੋਂ। ਤੇ ਪਿਛਲੇ ਸਾਲਾਂ ਦੇ ਵਿੱਚ ਜਦੋਂ ਸਾਨੂੰ ਲੱਗਾ ਵੀ ਪੰਜਾਬ ਵਿੱਚ ਜੋ ਲੋੜਾਂ ਨੇ ਉਸਨੂੰ ਜੇ ਤੁਸੀਂ ਪੂਰੀਆਂ ਕਰਨੀਆਂ ਤੁਹਾਨੂੰ ਉੱਥੇ ਜਾ ਕੇ ਹੀ ਕੰਮ ਕਰਨਾ ਪੈਂਦਾ ਹੈ, ਕਹਿੰਦੇ ਨੇ ਨਾ ਖੜੇ ਹੋ ਕੇ ਕੰਮ ਕਰਨਾ ਪੈਂਦਾ। ਸੋ ਪਿਛਲੇ ਸਾਲਾਂ ਤੋਂ ਮੈਂ ਜ਼ਿਆਦਾ ਟਾਈਮ ਅੰਮ੍ਰਿਤਸਰ ਆਪਣੀ ਜਿਹੜੀ ਆਫਿਸ ਹੈ ਉੱਥੋਂ ਕੰਮ ਕਰਦੀ ਰਹੀ ਹਾਂ।
ਤੇ ਹੁਣ ਤਾਂ ਇਸ ਵੇਲੇ ਮੈਂ ਸੱਚ ਦੱਸਾਂ, ਮੈਂ ਇਸ ਵੇਲੇ ਮਲੇਸ਼ੀਆ ਬੈਠੀ ਹਾਂ, ਕਿਉਂਕਿ ਜਦੋਂ ਦਾ ਲੋਕਡਾਊਨ ਹੋਇਆ ਪਿਛਲੇ ਸਾਲ, ਮੇਰੇ ਅੰਮੀ ਇੱਥੇ ਰਹਿੰਦੇ ਨੇ, ਬਜ਼ੁਰਗ ਨੇ ਤੇ ਇਹ ਬਿਮਾਰ ਸਨ, ਕੋਵਿਡ ਨਹੀਂ ਸੀ, ਹਾਂਜੀ ਮਤਲਬ ਕਿ ਇਹ ਆਪਣੇ ਬਜ਼ੁਰਗ ਹੋਣ ਕਰਕੇ। ਸੋ ਮੇਰੀ ਸੇਵਾ ਲੱਗੀ ਹੋਈ ਹੈ ਵੀ ਨਾਲ ਨਾਲ ਜੋ ਯੂਨਾਈਟਿਡ ਸਿੱਖਸ ਦਾ ਕੰਮ ਕਰਦੀ ਹਾਂ, ਅਸੀਂ ਹਾਂਜੀ ਘਰਾਂ ਦੇ ਵੀ ਸੇਵਾਵਾਂ ਕਰੀਏ। ਸੋ ਇਸ ਕਰਕੇ ਮੈਂ ਇੱਥੇ ਹਾਂ। ਸੋ ਉਹ ਜੋ ਅੱਜ ਦਾ ਪ੍ਰੋਗਰਾਮ ਤੁਸੀਂ ਕਰਨਾ ਹੈ ਲਿਸਨਿੰਗ ਹੈਲਪਲਾਈਨ ਦਾ, ਇਹ ਵੀ ਇਹਦੀ ਕਿਉਂਕਿ ਇਹਦੀ ਸੋਚ ਤੇ ਇਹਦੀ ਸ਼ੁਰੂਆਤ ਮੈਂ ਇੱਥੇ ਮਲੇਸ਼ੀਆ ਬੈਠੀ ਹੋਈ ਸੀ ਮੇਰੇ ਮਨ ਵਿੱਚ, ਜਦੋਂ ਹਾਂਜੀ ਸਾਰੇ ਗੁਰਦੁਆਰੇ ਵੀ ਲੋਕੀ ਜਾ ਨਹੀਂ ਸਕਦੇ, ਕਿਸੇ ਦੇ ਘਰ ਨਹੀਂ ਸੀ ਜਾ ਸਕਦੇ, 1 ਸਾਲ ਪਹਿਲਾਂ ਬਿਲਕੁਲ ਦਾ ਇਹ ਪ੍ਰੋਗਰਾਮ ਬਣਾਇਆ ਹੈ। ਹਾਂਜੀ ਸੋ ਜੇ ਆਪਾਂ ਅੱਗੇ ਵਧੀਏ ਕਿ ਜਿਹੜਾ ਇਹ ਕੋਵਿਡ ਲਿਸਨਿੰਗ ਹੈਲਪਲਾਈਨ ਦਾ ਹੋਲ ਇਨੀਸ਼ੀਏਟਿਵ ਜੇ ਕਿੱਥੋਂ ਤੁਹਾਨੂੰ ਇਹ ਆਈਡੀਆ ਆਇਆ ਕਿ ਤੁਸੀਂ ਆਪ ਅੱਛਾ, ਦੇਖਿਆ ਕਿ ਕੋਈ ਸਿਚੁਏਸ਼ਨ ਸੀ ਜਾਂ ਐਨੀਥਿੰਗ? ਹਾਂਜੀ, ਇਹ ਪਿਛਲੇ ਮਾਰਚ ਦੀ ਗੱਲ ਹੈ, ਜਦੋਂ ਮੈਂ ਕਹਿ ਕੇ ਹਟੀ ਸਾਂ ਵੀ ਲੋਕਾਂ ਨੂੰ ਜੋ ਗੁਰਦੁਆਰੇ ਜਾਣੇ ਬੰਦ ਹੋ ਗਏ ਸਨ, ਕਿਸੇ ਦੇ ਘਰ ਜਾਣਾ ਤਾਂ ਵੱਖਰੀ ਗੱਲ ਹੈ, ਪਰ ਗੁਰਦੁਆਰੇ ਜਾਣਾ ਨਹੀਂ ਹੋ ਸਕਦਾ ਸੀ। ਤੇ ਮੇਰੇ ਮਨ ਚ ਆਇਆ ਵੀ ਕਈ ਲੋਕ ਇਸ ਤਰ੍ਹਾਂ ਦੇ ਹੋਣਗੇ ਮੇਰੇ ਵਰਗੇ ਵੀ ਜਿਹੜੇ ਜੇ ਗੁਰਦੁਆਰੇ ਜਾਣਾ ਹੋਵੇ ਤੇ ਉਹਨਾਂ ਨੂੰ ਨਹੀਂ ਜਾਣ ਨੂੰ ਮਿਲਦਾ, ਉਹ ਕਿਸ ਨਾਲ ਸੰਗਤ ਕਰਦੇ ਹੋਣਗੇ। ਕਿਉਂਕਿ ਬਹੁਤ ਸਾਰੀ ਰਿਸਰਚ ਹੁਣ ਕੋਵਿਡ ਦਾ ਸਾਲ ਤੋਂ ਜ਼ਿਆਦਾ ਟਾਈਮ ਹੋ ਗਿਆ ਹੈ, ਬਹੁਤ ਸਾਰੀ ਰਿਸਰਚ ਹੋ ਰਹੀ ਹੈ ਕਿ ਇੱਕ ਬੰਦ ਸਿਚੁਏਸ਼ਨ ਵਿੱਚ ਬਹਿਣਾ, ਤੁਹਾਡੀ ਮਨ ਦੀ ਹਾਲਾਤ ਕੀ ਹੁੰਦੀ ਹੈ ਉਸ ਜੋ ਇਸ ਇੰਟਰਵਿਊ ਤੇ ਵੀ ਨੇ, ਇਸ ਸ਼ੋਅ ਤੇ ਵੀ ਉਹ ਦੱਸਣਗੇ। ਜਿਸ ਤਰ੍ਹਾਂ ਅਸੀਂ ਗੱਲਬਾਤ ਸ਼ੁਰੂ ਕੀਤੀ ਸੀ ਕਿ ਆਪਾਂ ਕੀ ਕਰੀਏ ਜਿਹੜੇ ਲੋਕਾਂ ਦੇ ਘਰਾਂ ਵਿੱਚ ਲੋਕੀ ਇਕੱਲੇ ਬੈਠੇ, ਕਿਉਂਕਿ ਸੱਚ ਦੱਸਾਂ ਉਹ ਆਪਣੀ ਹਾਲਾਤ ਦੀ ਆਪਾਂ ਗੱਲ ਕਰ ਰਹੀ ਸਾਂ, ਕਿਉਂਕਿ ਸਾਰੇ ਇਸ ਵੇਲੇ ਹਾਂਜੀ ਇਸ ਬਿਲਕੁਲ ਸਿਚੁਏਸ਼ਨ ਵਿੱਚ ਸਾਰੇ ਇੱਕੋ ਨੇ। ਇਹ ਪ੍ਰੋਗਰਾਮ ਇਸ ਪ੍ਰੋਜੈਕਟ ਸਿਰਫ ਬਜ਼ੁਰਗਾਂ ਲਈ ਨਹੀਂ ਹੈ ਜਾਂ ਸਿਰਫ ਬੀਬੀਆਂ ਲਈ ਨਹੀਂ ਹੈ, ਇਹ ਬੱਚਿਆਂ ਲਈ ਸਭਨਾਂ ਲਈ ਹੈ। ਇੱਕ ਤਰ੍ਹਾਂ ਦਾ ਜਿਸ ਤਰ੍ਹਾਂ ਮਲੇਸ਼ੀਆ ਵਿੱਚ ਅਜੇ ਵੀ ਲੋਕਡਾਊਨ ਚੱਲ ਰਿਹਾ ਹੈ, ਤੇ ਯੂਕੇ ਵਿੱਚ ਵੀ ਤੁਹਾਡਾ ਲੋਕਡਾਊਨ ਭਾਵੇਂ ਮੁੱਕ ਗਿਆ, ਮੈਂ ਤੁਹਾਡਾ ਕਿਹਾ ਕਿਉਂਕਿ ਹੁਣ ਮੈਂ ਇੱਥੇ ਬੈਠੀ ਹਾਂ, ਪਰ ਅਜੇ ਵੀ ਬਹੁਤ ਰਿਸਟ੍ਰਿਕਸ਼ਨਸ ਨੇ। ਸੋ ਇਹ ਮਨ ਦੀ ਹਾਲਾਤ ਐਸੀ ਹੋ ਜਾਂਦੀ ਹੈ ਕਿ ਇੱਕ ਹੁੰਦਾ ਨਾ ਸੁੰਨ ਅਵਸਥਾ, ਜਿਸ ਵਿੱਚ ਤੁਸੀਂ ਵਾਹਿਗੁਰੂ ਨਾਲ ਮਿਲਣਾ ਹੈ, ਇਹ ਸੁੰਨ ਅਵਸਥਾ ਨਹੀਂ ਹੈ। ਇਹਦੇ ਵਿੱਚ ਤੁਸੀਂ ਲੋਨਲੀਨੈਸ ਹੈ, ਅਲੋਨਨੈਸ ਨਹੀਂ ਹੈ। ਜੋ ਫਰਕ ਹੈ ਲੋਨਲੀਨੈਸ ਦਾ ਤੇ ਅਲੋਨਨੈਸ ਦਾ, ਅਲੋਨਨੈਸ ਹੁੰਦਾ ਹੈ ਵੀ ਆਪਣੇ ਆਪ ਵਿੱਚ ਹੋਣਾ, ਲੋਨਲੀਨੈਸ ਹੁੰਦਾ ਵੀ ਬਿਲਕੁਲ ਉਹਨੂੰ ਮਹਿਸੂਸ ਕਰਨਾ ਵੀ ਮੈਂ ਇਕੱਲੀ ਹਾਂ। ਸੋ ਇਹ ਫਰਕ ਨੂੰ ਮੁੱਖ ਰੱਖ ਕੇ ਅਸੀਂ ਸੋਚਿਆ ਸੀ ਇਸ ਹੈਲਪਲਾਈਨ ਇਸ਼ੂ, ਜਿੱਥੇ ਸਿਰਫ ਅਸੀਂ ਸੁਣਾਂਗੇ, ਅਸੀਂ ਤੁਹਾਨੂੰ ਖਾਸ ਕੋਈ ਐਡਵਾਈਸ ਨਹੀਂ ਦੇਣੀ, ਕਿਉਂਕਿ ਉਹ ਜਿਹੜੇ ਐਕਸਪਰਟਸ ਹੁੰਦੇ ਉਹ ਦੇਣਗੇ, ਪਰ ਅਸੀਂ ਤੁਹਾਨੂੰ ਸੁਣਨਾ ਹੈ। ਫਿਰ ਅਸੀਂ ਜਿਸ ਤਰ੍ਹਾਂ ਸਾਰੇ ਤੁਹਾਨੂੰ ਦੱਸਣਗੇ, ਅਸੀਂ ਫਿਰ ਟ੍ਰੇਨਿੰਗ ਕੀਤੀ ਸਾਡੇ ਵੋਲੰਟੀਅਰਸ ਦੀ ਵੀ ਕਿਸ ਤਰ੍ਹਾਂ ਕਿਸੇ ਨੂੰ ਸੁਣੀਦਾ ਹੈ, ਕਿਉਂਕਿ ਗੁਰਬਾਣੀ ਵਿੱਚ ਵੀ ਆਪਣੇ ਪੌੜੀਆਂ ਆਉਂਦੀਆਂ ਨੇ, ਜਪਜੀ ਸਾਹਿਬ ਵਿੱਚ ਸੁਣਿਆ ਦੀਆਂ ਪੌੜੀਆਂ, ਹੈ ਨਾ, ਵੀ ਸੁਣਿਆ ਈਸ਼ਰ ਬਰਮਾਇੰਦ। ਸੋ ਸੁਣਨ ਦਾ ਮਤਲਬ ਕੀ ਹੈ ਕਿ ਸੁਣ ਕੇ ਉਸ ਦੇ ਬਾਅਦ ਕੀ ਕਰਨਾ, ਉਹ ਸੁਣਨਾ ਜਿਸ ਨਾਲ ਤੁਸੀਂ ਸੁਣਿਆ, ਮੰਨਿਆ, ਮਨ ਕੀਤਾ ਹੈ, ਤੁਸੀਂ ਉਸ ਨੂੰ ਫਿਰ ਮੰਨੋ, ਮਤਲਬ ਕਿ ਅਪਣਾਓ, ਫਿਰ ਮਨ ਦੇ ਵਿੱਚ ਉਸਨੂੰ ਟਿਕਾਓ। ਤੋ ਇਹ ਪ੍ਰੋਸੈਸ ਅਸੀਂ ਸੋਚਿਆ ਕਿਉਂ ਨਾ ਅਸੀਂ ਇੱਕ ਲਿਸਨਿੰਗ ਹੈਲਪਲਾਈਨ ਵਿੱਚ ਜਾਰੀ ਕਰੀਏ। ਹਾਂਜੀ, ਉਹ ਕਿਸੇ ਵੀ ਤੁਹਾਨੂੰ ਪੁੱਛਣਾ ਚਾਹੁੰਦੀ ਹੈ ਕਿ ਜਿਹੜਾ ਆਹ ਲਿਸਨਿੰਗ ਹੈਲਪਲਾਈਨ ਆ, ਜਿਹੜੇ ਤੁਹਾਡੇ ਵੋਲੰਟੀਅਰਸ ਆ, ਤੁਸੀਂ ਥੋੜਾ ਬਹੁਤ ਦੱਸਿਆ ਕਿ ਤੁਸੀਂ ਉਹਨਾਂ ਨੂੰ ਟ੍ਰੇਨ ਕਰਦੇ ਆ, ਤੇ ਜਿਹੜਾ ਮੇਨ ਜਿਹੜਾ ਪਰਪਸ ਹੈਗਾ ਆ ਲੋਕਾਂ ਨੂੰ ਸੁਣਨਾ, ਤੇ ਉਹ ਐਡਵਾਈਸ ਨਹੀਂ ਦਿੰਦੇ, ਤੇ ਤੁਸੀਂ ਕਿੱਦਾਂ ਜਦੋਂ ਕੋਈ ਤੁਹਾਨੂੰ ਇਨਫੋਰਮੇਸ਼ਨ ਦਿੰਦਾ ਆ, ਤੁਹਾਨੂੰ ਦੱਸਦੇ ਆ ਕਿ ਸਾਡੀ ਪ੍ਰੋਬਲਮ ਕੀ ਆ ਤੇ ਸਾਨੂੰ ਕਿਸ ਤਰ੍ਹਾਂ ਦੀ ਮਦਦ ਚਾਹੀਦੀ ਆ, ਜੋ ਵੀ ਉਹ ਤੁਹਾਡੇ ਕੋਲ ਲੈ ਕੇ ਆਉਂਦੇ ਆ, ਹਾਓ ਤੁਸੀਂ ਇਹਦੇ ਨਾਲ ਕਿੱਦਾਂ ਡੀਲ ਕਰਦੇ ਆ? ਜੀ ਪਹਿਲਾਂ ਇਹ ਤਾਂ ਮੈਂ ਦੱਸਣਾ ਕੰਫੀਡੈਂਸ਼ੀਅਲ ਰਹਿੰਦਾ ਆ? ਹਾਂਜੀ ਹਾਂ, ਮੈਂ ਦੱਸਣ ਲੱਗੀ ਸਾਂ, ਅਸੀਂ ਸਾਰੇ ਹਾਂਜੀ ਟ੍ਰੇਨਡ ਹਾਂ, ਪਰ ਜਿਨ੍ਹਾਂ ਨੇ ਹਾਂਜੀ ਯੂਕੇ ਦੀ ਲਿਸਨਿੰਗ ਹੈਲਪਲਾਈਨ ਵਿੱਚ ਕੰਮ ਕਰ ਰਹੀਆਂ ਨੇ ਹੁਣ ਭੈਣਾਂ ਵੀਰ, ਉਹ ਅਸੀਂ ਨਹੀਂ ਉਹਨਾਂ ਵਿੱਚੋਂ, ਕਿਉਂਕਿ ਅਸੀਂ ਤੁਹਾਡੇ ਸਾਹਮਣੇ ਹਾਂਜੀ ਆਏ ਹਾਂ। ਤੇ ਤੁਸੀਂ ਜਦੋਂ ਵੀ ਫੋਨ ਕਰੋਗੇ, ਜਿਨ੍ਹਾਂ ਨਾਲ ਵੀ ਤੁਸੀਂ ਗੱਲ ਕਰਦੇ ਹੋਗੇ, ਉਹਨਾਂ ਨੇ ਤੁਹਾਨੂੰ ਤੁਹਾਡਾ ਨਾਂ ਵੀ ਨਹੀਂ ਪੁੱਛਣਾ ਜੇ ਤੁਸੀਂ ਨਹੀਂ ਦੱਸਣਾ, ਹਾਂਜੀ ਇਹ ਵੀ ਨਹੀਂ ਪੁੱਛਣਾ ਤੁਸੀਂ ਕਿੱਥੇ ਰਹਿੰਦੇ ਹੋ ਜੇ ਤੁਸੀਂ ਨਹੀਂ ਦੱਸਣਾ, ਹੈਨਾ। ਪਰ ਗੱਲਬਾਤ ਵਿੱਚ ਜੇ ਤੁਸੀਂ ਦੱਸਣਾ ਚਾਹਿਆ ਵੀ ਅਸੀਂ ਮਿਡਲੈਂਡਸ ਰਹਿੰਦੇ ਹਾਂ, ਅਸੀਂ ਲੰਡਨ ਰਹਿੰਦੇ ਹਾਂ, ਉਹ ਵੱਖਰੀ ਗੱਲ ਹੈ। ਮਤਲਬ ਕਿ ਅਸੀਂ ਤੁਹਾਨੂੰ ਬਗੈਰ ਸ਼ਰਤ ਤੋਂ ਸੁਣਨਾ ਹੈ, ਮਤਲਬ ਕਿ ਸਾਨੂੰ ਹਾਂਜੀ ਅਸੀਂ ਮਤਲਬ ਕਿ ਜੱਜਮੈਂਟ ਨਹੀਂ ਕਰਨੀ ਵੀ ਤੁਸੀਂ ਕਿੱਥੋਂ ਦੀ ਹੈ, ਤੁਸੀਂ ਕੌਣ ਹੋ। ਮਤਲਬ ਕਿ ਅੰਗਰੇਜ਼ੀ ਵਿੱਚ ਜਿਹੜਾ ਲਫ਼ਜ਼ ਹੈ ਨਾ, ਲਿਸਨ ਤੇ ਹੀਅਰ, ਇੱਕ ਹੁੰਦਾ ਲਿਸਨ, ਇੱਕ ਹੁੰਦਾ ਹੀਅਰ। ਜਦੋਂ ਤੁਸੀਂ ਕਿਸੇ ਨੂੰ ਕੰਨ ਨਾਲ ਸੁਣਦੇ ਹੋ, ਉਹ ਸਿਰਫ ਕੰਨ ਤੱਕ ਰਹਿ ਜਾਂਦੀ ਹੈ, ਮਤਲਬ ਉਹ ਆਵਾਜ਼ ਕੰਨ ਦੇ ਵਿੱਚ ਵੜੀ, ਉਹ ਇੱਕ ਫਿਜ਼ੀਕਲ ਐਕਟ ਹੈ। ਪਰ ਜਿਸ ਤਰ੍ਹਾਂ ਗੁਰਬਾਣੀ ਦੱਸਦੀ ਹੈ ਕਿ
ਤੁਸੀਂ ਜਿਸ ਤਰ੍ਹਾਂ ਆਪਾਂ ਕਿ ਰਹਿਰਾਸ ਦੇ ਵਿੱਚ ਵੀ ਆਉਂਦਾ ਹੈ ਕਿ ਸ਼ਰਵਣੀ ਨਾਲ ਸੁਣਨਾ, ਆਪਣੇ ਕੰਨਾਂ ਨਾਲ ਸੁਣਨਾ, ਪਰ ਉਸ ਤੋਂ ਬਾਅਦ ਸੁਣ ਕੇ ਉਸਦਾ ਕੀ ਅਸਰ ਹੋਏਗਾ, ਮਤਲਬ ਉਹਨੂੰ ਮੰਨਣਾ। ਸੋ ਜਦੋਂ ਕੋਈ ਸਾਨੂੰ ਫੋਨ ਕਰਦਾ ਹੈ, ਸਾਡੀ ਟ੍ਰੇਨਿੰਗ ਸਾਰੇ ਤਰ੍ਹਾਂ ਦੱਸਿਆ ਸਾਨੂੰ ਟ੍ਰੇਨਰ ਨੇ ਵੀ ਦੱਸਿਆ, ਅਸੀਂ ਵੀ ਸੁਣਿਆ ਸਮਝਿਆ ਕਿ ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਸੁਣਨਾ, ਆਪਣੇ ਜਿਹੜੀ ਤੁਹਾਡੇ ਮਨ ਵਿੱਚ ਗੱਲ ਹੈ ਉਹ ਤੁਸੀਂ ਪਾਸੇ ਰੱਖਣੀ ਹੈ। ਵੀ ਆਪਣੇ ਤੁਹਾਡੀ ਬੁੱਧੀ ਜਿਹੜੀ ਹੈ, ਆਪਣੇ ਕੋਈ ਐਕਸਪੀਰੀਅੰਸ ਜਿਹੜੇ ਨੇ, ਤੁਸੀਂ ਉਹਨਾਂ ਨੂੰ ਸੁਣਨਾ ਹੈ, ਕਿਉਂਕਿ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਆ, ਕੰਧ ਨੂੰ ਵੀ ਪੁੱਛ ਲਈਦਾ। ਮਤਲਬ ਵੀ ਹਾਂਜੀ ਕਮਿਊਨੀਕੇਸ਼ਨ ਐਸੀ ਇੰਪੋਰਟੈਂਟ ਚੀਜ਼ ਹੈ, ਜਿਹੜਾ ਇਨਸਾਨ ਹੈ ਉਹ ਸੋਸ਼ਲ ਐਨੀਮਲ ਹੈ, ਤੇ ਹੁਣ ਸੋਸ਼ਲ ਡਿਸਟੈਂਸਿੰਗ ਹੋ ਰਹੀ ਹੈ, ਮਤਲਬ ਇਨਸਾਨ ਨੂੰ ਹਾਂਜੀ ਕਿਸੇ ਨਾਲ ਗੱਲ ਕਰਨੀ ਪੈਂਦੀ ਹੈ, ਤੇ ਫਿਰ ਉਹ ਬਿਲਕੁਲ ਇਨਸਾਨ ਜਾਗਿਆ ਰਹਿੰਦਾ ਹੈ। ਕਮਿਊਨੀਕੇਸ਼ਨ ਬਹੁਤ ਇੰਪੋਰਟੈਂਟ ਹੈ ਨਾ। ਸੋ ਇਸ ਕਰਕੇ ਜੇ ਕੋਈ ਸਾਨੂੰ ਫੋਨ ਕਰੇ ਲਿਸਨਿੰਗ ਹੈਲਪਲਾਈਨ ਤੇ ਅਸੀਂ ਗੱਲਾਂ ਕਰੀ ਜਾਈਏ, ਜਿੱਦਾਂ ਹੁਣ ਮੈਂ ਕਰ ਰਹੀ ਹਾਂ, ਤੇ ਫਿਰ ਉਹ ਜਿਹੜਾ ਫੋਨ ਕਰੇਗਾ ਉਹਦੀ ਗੱਲ ਕਿੰਨੇ ਸੁਣਨੀ। ਸੋ ਸਾਡਾ ਸਭ ਤੋਂ ਵੱਡਾ ਅਸੀਂ ਜੋ ਸਿੱਖਿਆ ਆਪਣੀ ਟ੍ਰੇਨਿੰਗ ਵਿੱਚ, ਵੀ ਤੁਸੀਂ ਸੁਣਨਾ ਹੈ, ਤੇ ਉਹ ਸੁਣਨ ਵਿੱਚ ਹੀ ਉਹ ਜਿਹੜਾ ਫੋਨ ਕਰ ਰਿਹਾ ਹੋਏਗਾ ਨਾ, ਉਹਦਾ ਫਾਇਦਾ ਹੋਣਾ ਹੈ। ਬਿਕੋਜ਼ ਸੁਣਨਾ ਹੀ ਇੱਕ ਥੈਰੇਪੀ ਹੈ। ਕਿਸੇ ਨੂੰ ਸੁਣਨਾ, ਬਿਲਕੁਲ ਉਹਦਾ ਜਿਹੜਾ ਦਿਲ ਦੀ ਗੱਲ ਹੈ ਉਹਦਾ ਭਾਰ ਲੱਥ ਜਾਂਦਾ ਹੈ, ਹੌਲਾ ਹੋ ਜਾਂਦਾ ਹੈ, ਉਸ ਕਰਕੇ ਉਹ ਫਿਰ ਹੌਲਾ ਹੋ ਜਾਂਦਾ ਹੈ। ਪਰ ਜੇ ਤੁਸੀਂ ਸੁਣਨ ਵੇਲੇ ਤੁਸੀਂ ਵੀ ਬੋਲੀ ਗਏ, ਆਪਣੀ ਰਾਏ ਦੱਸੀ ਗਏ, ਜਾਂ ਉਹਨਾਂ ਨੂੰ ਹਾਮੀ ਨਾ ਭਰੀ, ਜਾਂ ਹਾਮੀ ਕਦੇ ਵੀ ਕੋਈ ਮਤਲਬ ਐਂਡ ਨਹੀਂ ਕਿ ਉਹਨਾਂ ਨੂੰ ਹੋਊਗਾ। ਨਾ ਕਰੀ। ਹਾਂਜੀ ਹਾਂ। ਹਮ ਸੋ ਸੁਣਨਾ ਸਭ ਤੋਂ ਅਹਿਮ ਇੱਕ ਗੁਣ ਹੈ, ਵੀ ਸੁਣ ਕੇ ਬਿਲਕੁਲ ਤੇ ਫਿਰ ਜੇ ਤੁਸੀਂ ਕੁਝ ਪੁੱਛਣਾ ਹੈ ਤੁਸੀਂ ਪੁੱਛ ਸਕਦੇ ਹੋ, ਪਰ ਤੁਹਾਡੀ ਸੁਣਨ ਨਾਲ ਉਹਨਾਂ ਦਾ ਫਾਇਦਾ ਹੋਣਾ। ਸੋ ਇਸ ਦਾ ਨਾਂ ਹੈ ਲਿਸਨਿੰਗ ਹੈਲਪਲਾਈਨ। ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਦੱਸਣ ਬਾਰੇ, ਲਿਸਨਿੰਗ ਹੈਲਪਲਾਈਨ ਬਾਰੇ। ਤੇ ਜੇ ਆਪਾਂ ਅੱਗੇ ਵਧੀਏ, ਆਪਾਂ ਗੱਲਬਾਤ ਕਰਦੇ ਆ ਹਰਮੀਤ ਕੌਰ ਦੇ ਨਾਲ। ਸਤਿ ਸ਼੍ਰੀ ਅਕਾਲ। Sasriyakal. Thank you for having me. ਸਤਿ ਸ਼੍ਰੀ ਅਕਾਲ। Um, No worries. So, okay, before ਮੈਂ ਤੁਹਾਨੂੰ ਪੁੱਛਾਂ ਹੋਰ ਕੁਝ, ਤੁਸੀਂ ਆਪਣੇ ਬਾਰੇ ਥੋੜਾ ਬਹੁਤਾ ਦੱਸੋ ਕਿ ਤੁਹਾਡਾ ਕੀ ਕੁਆਲੀਫਿਕੇਸ਼ਨ ਹੈ ਤੇ ਕਿੱਦਾਂ ਇਹ ਰਿਲੇਟ ਕਰਦਾ ਹੈ ਲਿਸਨਿੰਗ ਹੈਲਪਲਾਈਨ ਦੇ ਨਾਲ। okay, so my fresh graduate, I majored in psychology, and Yeah, last year when they came up with this project, I thought that it would be my way of giving back to the community. It would be my seva because I majored in psychology, and I would be yeah, able to relate to people much more because of what I majored in. So I took part in the training sessions and everything, and now I would be also training the Malaysians for the listening helpline in Malaysia as well. So yeah, yeah. that's a little bit about me. Okay, so if we talk about the listening helpline, so is this listening helpline just in the UK or is there plans to also set it up in Malaysia as well? In Malaysia as well, because like help is needed everywhere, right? So as far as we can go, we want to go as far as possible because this is an initiative aiming to support our community through active listening, right? So we would do our best to go wherever we can. And I want to ask you something, Kiran, if you don't mind, Yeah, sure, so no? that we may listen to you as the voice of the youth, shall we? Yeah. Okay. Could you repeat? Yeah, Was there a time yeah, or a go for it. situation where you felt like you were not heard? Sorry, could you say that again? I didn't quite hear you. I said, was there a time or situation where you felt like you were not heard? I would say with COVID, of course, throughout COVID, I was also at home, so there was a time where I did feel like that. I think that's a common thing for quite a lot of people, not just us. I think a lot of people might think it's just the elderly that have been affected by this, but it's not just the elderly; it's youngsters, different type of people here in the UK. So people that were supposed to be giving their exams last year, even this year, it's affected them massively, and it's affected their mental state because they're quite upset that some people have worked so hard, like it's affected everyone in different ways. If we talk about elderly people, they used to go into the Godra, communicating with different people, speaking to them, and they've had that literally taken away from them. And a lot of elderly people, they go to the Godra as support, just to communicate with people, open up with people. Here, there's quite a lot of people that are actually stuck at home by themselves. So yeah. Yeah. And but I want to try to relate this to you if it's possible. So Yeah, sure. how did it make you feel like when you were not heard? How did you feel?
Actually, I would say we were stuck in a routine. Literally, wake up, eat, go to sleep. That's literally that was the whole life for a lot of Yeah. people. Yeah. And just staying in that same routine for days and days and days, it affects you physically as well because Yeah. you don't have the ability to do what you would usually do. You don't feel like eating. It affects you in a lot of different ways. Yeah, I get you. Yeah. And was there a time where you felt like, apart from this COVID situation, was there a time where you felt like you were hurt, and like how did you feel when you were actually being listened to? I would say there's a saying that when you speak to someone and let yourselves out to someone, your heart, your mind, it gets a bit easier, doesn't it? You feel a bit Yes, you feel better because you don't feel like you've got yes, all that burden onto you. So yeah, yes. Okay, and I that would is do. the I whole do. Yeah. Yeah, that is the whole aim of this helpline is for us to listen, because most of us we already know what is it that we need to do, but we're not looking for advice. We're just looking for someone to acknowledge us, to hear us, to listen to us, just to understand the the position that we are in. Because like you said, it's not easy for everyone, and it's not easy for the youth, for the older, everyone, right? As for the youth, like take it from me, I graduated online. It was one of the hardest things that I had to do, and I remember having breakdowns, and I remember my friends having breakdowns. And when you used to talk about it, it would be like, same, dying here, LOL. Is that something, Yeah. is that how you're You supposed to don't listen feel to someone? acknowledged. Yeah. Yeah, you don't feel acknowledged. But for example, if we can talk about thyroid, we can talk about cancer so openly, and we would really be like, oh, I'm so sorry, how are you? But why is it when we are to address our feelings, we are to feel depressed or anxious, like we can't really talk about it openly, when it's literally the health of the mind, right? So why is it that, like, oh, jake pani pee lo, or whole part kariyo? I'm not saying don't do part. Part is amazing. Part is always number one. But it is not always the remedy to drink more water and to do more prayers. Sometimes we just really just want to be heard. Bilkul. Yeah, I agree with you. To see, you've said such a nice thing that listening, we don't, sometimes there's situations where we have a lot of people around us, but there's no one to actually listen to us. And I do believe that listening is very important. And if ਜੇ ਆਪਾਂ ਅੱਗੇ ਵਧੀਏ ਪ੍ਰੋਗਰਾਮ ਤੇ ਆਪਾਂ ਬਲਵੀਰ ਕੌਰ ਦੇ ਨਾਲ ਗੱਲ ਕਰਦੇ ਆ ਸਤਿ ਸ਼੍ਰੀ ਅਕਾਲ Can you hear me? Yeah, Yes, we let me can. just say to the technical team The just to listening also add helpline. Balbir into the screen. Can you hear me, Kiran? Yeah. So yeah, I can hear you. There's little bits we're gonna have to cut out. I just need the screen just with me and Balbir. Yeah, okay. Sat Shri Akal. Sastikal, Kiran, how are you? I am good. How are you? So, of course, we're talking about the COVID listening helpline today. So, I just want Yeah. to know a little bit about you and how you are involved in this project. Okay, I was actually approached by Manjinder Banji quite a while back, but my own feeling on this is that I'm actually involved in a lot of coaching and mentoring of people, and Yeah. and one of the things we find is that they do not have active listening. So there's an issue in Yeah. management, listen to their employees and things like that. Similar situations happen in families as well. Yeah. So, Yeah. so one of the things I found, and I discussed with Benji, and the reason for my involvement was that I had personal experiences that when my mom became isolated, she was shielding. She lost all her Yeah. community. She lost all her community from the Gurdwara, and basically she was isolated. And what I observed was it was having a very negative impact on her mental health. And it wasn't Yeah. just that. I noticed that also with other individuals. And when Benji suggested that we are looking at this, I thought it was a brilliant idea. Let's go with it. And so we had some conversations, but the drive was from Benji to make sure it happened. Yeah. Yeah. So Yeah. in terms of that, I think I always feel that skill sets we have within the family, because families become very busy in what they're doing, and because they feel that the family is there, they can talk to us anytime, they don't feel the need to listen. Yeah. Do Okay. you understand what I'm trying to say? Yeah. Yes. So Yeah.
Yeah. So, for instance, if I sit in a room with my family, they say, "Well, we're here, so therefore there's no issue on." In fact, there's a mega issue in our society at the moment where the communication is breaking down, yeah, and the listening. Yeah. So what Benji has done is set up this fantastic project in order to help those individuals who do not have a voice. Yeah. They are silent. They might be silent because they're a woman. They might be silent because of a child going through trauma at school, being harassed. They might be silent because they don't know what's going on with this COVID and why they're being isolated and why they can't go out. So all of those things come into created this fantastic project. So what we're saying to everybody, this is a project for you. You need, if you need to talk to somebody like your buddy or it's like more like a befriending service. It's just listening, as Benji highlighted in the Gurubani, that it talks about listening. But the key thing is listening to individuals' worries, anxieties, and then maybe signpost them to somewhere where they can get help. Yeah, okay, that's fine. I just wanted to confirm with you, so this listening helpline, is it for, so other people with different problems, they can call and of course speak as well, or is it just for queries related to COVID? Say that again. So of course this listening helpline, that of course that's been started off, is this helpline just for people that have problems related to COVID, or is there any problem anyone is facing they can give a call? COVID has been kind of an inspiration, but it's a need which has always existed, but it's become paramount now, even more so with remote working and things like that. So I think it's very important that any individual, if they feel they've been marginalized or isolated, or nobody's listened to them, got a concern, they can pick the phone up, and there are qualified people on the other side, not us. We won't be doing it because we've come against this. There are qualified people on the other side who are empathetic, sympathetic to their needs. They will listen, and what Benji was saying, what it does, if somebody listens to you, it's like you're sharing something, and what you're doing, you're taking it out of your body into the front, and you listen to it as well, and then what that does, it halves your problem. And then the next of the listening line is they will actually direct you. If they can't help you, because that's not what their role is, they will direct you to another individual or another station who can help you specifically. Okay, so if we talk about the whole procedure, so when someone gives a call on the number, what is the procedure for that? So is it just a call and someone's there, or how does it actually work when you give a call? I think I'll explain that. So what happens is, so ਜਦੋਂ ਤੁਸੀਂ phone ਕਰਦੇ, I'll try to speak both in Punjabi and English. ਜਦੋਂ ਤੁਸੀਂ phone ਕਰਦੇ ਆ, ਜਿਹੜਾ number ਹੈ 033-033-00361, ਤੁਹਾਨੂੰ ਸਿਰਫ local call rate ਲੱਗੇਗੀ, ਤੇ ਤੁਸੀਂ ਇੱਕ ਮੈਸੇਜ ਛੱਡਣਾ ਹੈ, ਆਪਣਾ ਨਾਮ, ਟੈਲੀਫੋਨ ਨੰਬਰ ਤੇ ਛੋਟਾ ਜਿਹਾ ਮੈਸੇਜ, ਜੋ ਵੀ ਮੈਸੇਜ ਹੋ ਸਕਦਾ ਕਿ ਮੈਂ ਪੰਜਾਬੀ ਚ ਗੱਲ ਕਰਨੀ ਹੈ ਜਾਂ ਮੈਂ ਸਿਰਫ ਬੀਬੀ ਨਾਲ ਗੱਲ ਕਰਨੀ ਹੈ, ਸੋ ਉਨੀ ਕੁ ਤੁਸੀਂ ਗੱਲ ਕਰੋਗੇ ਅੱਧਾ ਕੁ ਮਿੰਟ ਦੀ, ਉਹ ਮੈਸੇਜ ਆਟੋਮੈਟਿਕਲੀ ਇੱਕ ਐਪ ਰਾਹੀਂ ਸਾਡੇ ਜਾਂ ਡਿਊਟੀ ਤੇ ਲੱਗਾ ਹੋਏਗਾ ਉਸ ਵੇਲੇ ਜਾਂ ਲੱਗੀ ਹੋਏਗੀ, ਉਸ ਨੂੰ ਉਹ ਮੈਸੇਜ ਜਾਏਗਾ, ਉਸਨੇ ਮੈਸੇਜ ਸੁਣ ਕੇ ਤੁਹਾਨੂੰ ਉਸੇ ਮਿੰਟਾਂ ਦੇ ਵਿੱਚ ਤੁਹਾਡੇ ਫੋਨ ਤੇ ਤੁਹਾਨੂੰ ਫੋਨ ਕਰਨਾ ਹੈ, ਤਾਂ ਤੁਹਾਨੂੰ ਕੋਈ ਖਰਚਾ ਵੀ ਨਹੀਂ ਪੈਣਾ, ਅਸੀਂ ਫੋਨ ਕਰ ਰਹੇ ਹੋਵਾਂਗੇ ਤੁਹਾਡੇ ਨਾਲ, ਤੇ ਤੁਸੀਂ ਉਸ ਵੇਲੇ ਹਾਂਜੀ ਸੋ ਤੁਸੀਂ ਉਸ ਵੇਲੇ ਇਸ ਤਰ੍ਹਾਂ ਗੱਲ ਕਰਨੀ, ਜਿਸ ਤਰ੍ਹਾਂ ਜਿਸ ਤਰ੍ਹਾਂ ਮਤਲਬ ਕਿ ਹੁਣ ਤੁਹਾਨੂੰ ਫੋਨ ਆਇਆ, ਫਿਰ ਤੁਸੀਂ ਗੱਲ ਕਰੀ ਜਾਣੀ। ਸੋ ਪਹਿਲਾਂ ਤੁਸੀਂ ਦੱਸੋਗੇ ਵੀ ਅੱਛਾ, ਪੁੱਛੇਗੀ ਅੱਛਾ ਤੁਸੀਂ ਕਿਸੇ ਨਾਲ ਗੱਲ ਕਰਨੀ ਚਾਹੁੰਦੇ ਹੋ, ਫਿਰ ਉਹ ਦੱਸੇਗੀ ਹਾਂ। ਸੋ ਇਸ ਤਰ੍ਹਾਂ ਕਾਲ ਨੈਚੁਰਲੀ ਫਲੋ ਹੁੰਦੀ ਹੈ। ਸੋ ਤੁਸੀਂ ਪਹਿਲਾਂ ਕਾਲ ਕਰ ਤੇ ਤੁਸੀਂ ਕਰਨ ਵੇਲੇ ਕੀ ਹੈ, ਉਹ ਮੈਸੇਜ ਛੱਡ ਦੇਣਾ, ਤੇ ਮਿੰਟਾਂ ਦੇ ਵਿੱਚ ਅਸੀਂ ਆਸ ਹੈ ਕਿ ਤੁਹਾਨੂੰ ਵਾਪਸ ਫੋਨ ਕਰਕੇ ਤੁਹਾਡਾ ਜਿਹੜਾ ਵੀ ਤੁਸੀਂ ਦਿਲ ਹੌਲਾ ਕਰਨਾ, ਗੱਲ ਕਰਨੀ, ਅਸੀਂ ਸੁਣਾਂਗੇ। ਮਤਲਬ ਅਸੀਂ ਸੁਣਨ ਵਿੱਚ ਹਾਂ, ਕਿਉਂਕਿ ਉਹ ਇੱਕ ਥੈਰੇਪੀ ਹੈ, ਇਸ ਕਰਕੇ ਅਸੀਂ ਮੰਨਿਆ ਵੀ ਇਸ ਤਰ੍ਹਾਂ ਹੀ ਅਸੀਂ ਕਰਨਾ। ਹਾਂਜੀ, ਓਕੇ। ਸੋ ਜੇ ਆਪਾਂ ਹੁਣ ਪ੍ਰੋਗਰਾਮ ਦੇ ਅੱਗੇ ਵਧੀਏ ਤੇ ਆਪਾਂ ਪੌਲ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕਿਰਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਓਕੇ ਸੋ ਪੋਲ ਤੁਸੀਂ ਥੋੜਾ ਬਹੁਤ ਆਪਣੇ ਬਾਰੇ ਦੱਸੋ ਸਾਨੂੰ ਕਿ ਤੁਸੀਂ ਕਿਸ ਤਰ੍ਹਾਂ ਦਾ ਬੈਕਗ੍ਰਾਉਂਡ ਤੋਂ ਤੁਸੀਂ ਆਉਂਦੇ ਆ ਤੇ ਤੁਹਾਡਾ ਕੀ ਇਨਵੋਲਵਮੈਂਟ ਹੈਗਾ ਆ ਇਸ ਪ੍ਰੋਜੈਕਟ ਦੇ ਨਾਲ। ਹੈਗਾ ਆ for between 2010 ਤੇ 2015 ਮੈਂ MPC ਉੱਥੇ ਵੁਲਵਰਹੈਂਪਟਨ ਸਾਊਥ ਵੈਸਟ ਜਿੱਥੇ ਕਾਫੀ ਸਾਡੀ ਕਮਿਊਨਿਟੀ ਹੈਗੀ ਆ। ਹੋਰ ਐਕਸਪੀਰੀਅੰਸ ਹੈਗਾ ਆ ਮੈਂ 30 ਸਾਲ ਮੈਂ ਵਿਆਹ ਆ ਤੇ ਮੇਰੇ ਕੋਲ ਨਿਆਣੇ ਆ I live with my parents ਮੰਮੀ ਡੈਡੀ ਮੇਰੇ ਕੋਲ ਰਹਿੰਦੇ ਆ ਸੋ ਫੈਮਿਲੀ ਐਕਸਪੀਰੀਅੰਸ ਵੀ ਹੈਗੀ ਆ ਸੋ ਮੇਰੇ ਕੋਲ ਨੈਚੁਰਲੀ ਆ ਇੰਟਰਸਟ ਆ ਜਿੱਦਾਂ ਬੈਂਕ ਦੇ ਨਾਲ ਮੇਰਾ ਕਨੈਕਸ਼ਨ ਬਣ ਗਿਆ ਸੀ ਬਿਕਾਜ਼ ਮੈਂ ਟਰਸਟੀ ਹਾਂ ਗੁਰੂ ਤੇਗ ਬਹਾਦਰ ਗੁਰਦੁਆਰਾ ਇਨ ਵੁਲਵਰਹੈਂਪਟਨ dad be involved I see ਉੱਥੇ ਮੈਂ 30 ਸਾਲ ਸਾਡੇ ਫੈਮਿਲੀ ਦੇ ਵਿੱਚ ਕਾਫੀ ਇਨਵੋਲਵਮੈਂਟ ਆ ਗੁਰਦੁਆਰਾ ਦੇ ਵਿੱਚ and ਫਿਰ ਤੈਂਜੀ ਨੇ ਸਾਨੂੰ ਅਪਰੋਚ ਕੀਤਾ ਵੀ ਜਿੱਦਾਂ ਪ੍ਰੋਗਰਾਮ ਪਾਇਲਟ ਕਰਨਾ ਆ initiative ਜਿੱਦਾਂ ਅਸੀਂ push it forward ਜਿੱਦਾਂ community ਦੇ ਵਿੱਚ especially though the COVID the time I see and idea which I really like the idea Karen I thought it's a novel idea ਕਾਫੀ ਐਸੀ ਚੀਜ਼ਾਂ Benji ne kaya, Amit ne kaya, nothing to me. He mentioned it as well. Kafi sort of mental pressure running out for these last 18 months. And my interest particularly ਇਹਦੇ ਵਿੱਚ ਆ because ਆਪਣੇ ਬੰਦੇ ਸਾਡੇ community ਦੇ ਵਿੱਚ ਹੈਗੇ ਵੀ ਸਾਰੇ everybody ਹੁੰਦਾ ਹੈ ਹੈਗੇ strong ਆ ਪਰ ਇਹ weakness ਨੇ ਜਿਹੜੀ ਸਾਹਮਣੇ ਆ ਇਹ ਜਿੱਦਾਂ ਤੁਸੀਂ ਗੋਰੇ ਦਾ ਕਹਾਵਤ ਜਿੱਦਾਂ ਕਹਿੰਦੇ ਆ problem But shared is a problem. That's it. I would say it's quite common in our community just to keep whatever feelings some people have just to keep it inside you. I feel like in our community there's not that much push just to actually speak out your feelings. It's like whatever you feel, keep it inside of you. So ਜੇ ਆਪਾਂ ਅੱਗੇ ਵਧੀਏ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦੀ ਕਿ ਤੁਹਾਨੂੰ ਕਿਉਂ ਲੱਗਦਾ ਕਿ ਇਹ ਜਿਹੜਾ ਹੈਲਪਲਾਈਨ ਹੈ ਇਹ ਜ਼ਰੂਰੀ ਹੈ ਤੇ ਤੁਹਾਨੂੰ ਕਿੱਦਾਂ ਲੱਗਦਾ ਹੈ ਕਾਫੀ ਲੋਕਾਂ ਦੀ ਕਿਵੇਂ ਮਦਦ ਕਰੂਗਾ ਇਹ ਹੈਲਪਲਾਈਨ। Jiddha, like you just mentioned, I see we keep problems inside us sometimes. It's a particular problem amongst boys, particularly, and amongst men, the community de vich, because a road chara mental pressure hunda hai, especially apne bande we should feel we've never got any problems. A problem kisne hunda rehda. You can't go there. So everyone has problems, yeah. Everyone has life. Je thode ko life de vich koi problem na, te thode ko life nahi hai. How are you going to learn how to life ki experience je ko problem nahi. So I think it bahut zaruri hai is time, particularly is time because of obviously COVID situation. But mera experience de sakta. Dodo as well as being an MP and I'm a trustee gurdwara de vich kei hor role mein karda hai. ਜਦੋਂ ਤੁਹਾਡਾ ਪ੍ਰੋਬਲਮ ਹੁੰਦਾ ਆ ਤੁਹਾਡੇ ਹੱਥ ਦੇ ਵਿੱਚ ਜਦੋਂ ਪਹਿਲਾਂ ਹੁੰਦਾ ਆ ਉਹ ਪਾਰ ਬਹੁਤ ਜ਼ਿਆਦਾ ਲੱਗਦਾ ਹੈ you feel the pressure being weighs down on you by the time ਤੁਸੀਂ ਰਾਤ ਨੂੰ ਨੀਂਦ when you get to sleep the problem it seems a little bit less ਦੋ ਦਿਨ ਮਗਰੋਂ it's a bit less more and ਫਿਰ ਜਦੋਂ week pass ਹੁੰਦਾ ਫਿਰ ਤੁਸੀਂ ਬੈਠ ਕੇ ਤੁਸੀਂ ਪਿੱਛੇ ਦੇਖਦੇ ਸੀ ਮੈਂ ਕਾਫੀ ਫਿਕਰ ਕਰਦਾ ਸੀ what was all that problem about No problem. ਇੰਨਾ ਵੱਡਾ ਜਦੋਂ ਪਹਿਲਾਂ ਲੱਗ ਰਿਹਾ ਹੈ so sometimes ਜਦੋਂ ਤੁਸੀਂ speak ਕਰਦੇ ਹੋ when you're expressing ਤੁਹਾਡੇ emotions you're feeling it's amazing ਕਿੰਨਾ ਤੁਹਾਡਾ perspective change ਹੁੰਦਾ ਹੈ ਕਿੰਨਾ ਜੋ problem ਤੁਸੀਂ feel ਕਰਦੇ ਤੁਸੀਂ ਇਕੱਲੇ ਨਹੀਂ and that's another thing about study not just in the COVID listening round but also generally within our community something to be very proud of they ਹੈਗੇ ਜਦੋਂ ਅਸੀਂ ਇਕੱਠੇ ਆ and ਸਾਡਾ communication ਹੈਗੇ we can solve anything we may not be able to solve it 100%, but we can put it in perspective. That's an initiative, I think, but our initiative, I think it can really make a difference in people's lives. So I want you to get involved and help in any way I can. Did that engineer can? Man, frontline the honor, but jo bhi aisi support kar sakte, I want you to do that. Okay, so picture ਤੁਹਾਡਾ ਕੀ role ਹੈ ਇਸ helpline ਦੇ ਵਿੱਚ so you just mentioned earlier that you're not at the front line of this project but you are in the background so what are you actually doing at the background what work are you covering at the moment So through the training I have a line of communication with Benji as well although he's based in Malaysia and we have a couple of people here who are helping us work with the initiative but his main thing is to help us get off the ground and ਜਿੱਦਾਂ ਅੱਜ we're going to do ਅੱਜ ਅਸੀਂ interview ਕਰਦੇ ਤੁਹਾਡੇ ਨਾਲ with
ਸੰਗਤ ਨੂੰ ਪਤਾ ਲੱਗਣਾ ਵੀ ਉਹ our facility ਹੈਗੀ ਹੈ। But importantly as well through Guru Teg Bahadur Gurdwara, through word of mouth, because ਇਹ ਬੜਾ valuable ਚੀਜ਼ ਆ। ਤੁਸੀਂ you can see something, you can hear about something, ਜਦੋਂ ਤੁਹਾਡਾ friend, ਤੁਹਾਡਾ family ਤੁਹਾਨੂੰ ਦੱਸਦੇ ਆ, ਉਹ connection is a bit more stronger. So what we want to do is through the Gurdwara as well, is just make people aware of this facility as well. Because it's a unique thing, a valuable facility. Yeah. I wouldn't say that this helpline, this whole initiative, I would say I haven't heard anything like this before. I do think it genuinely is a very, very good initiative, and it is an initiative that is needed in our community. It's very much so. And, every pressure on that, I see up we put some pressure on ourselves. Once, expect perfection and, academically, studies and all this. But we need just to speak, and for our life, everything becomes easier. And, your philosophy, whatever you want to do, if you can share your problems or at least speak about it, it's amazing how the world can feel just so much more a different place. Yeah. Okay. So, is there any last information that you'd like to give? Any information? Then I'll take it back to the other guys as well. Anything you'd like to say to people about the whole initiative, requesting people to come forward if they do have any problems? Anything? I'd say, I think Benji and all the other guests on the show have actually covered most of it. But please, do you feel like only got them in our problems on this or that. It's a facility for everyone. It's what for all your views. So please, ਤੁਸੀਂ use ਕਰ ਲਓ, ਜੇ ਤੁਸੀਂ feel it beneficial ਕਰ ਲਓ, and you don't want to use it, make sure ਤੁਸੀਂ ਕਿਸੇ ਨੂੰ ਹੋਰ ਨਾਲ ਗੱਲ ਕਰੋ ਕਿ ਆਹ facility ਹੈਗੀ ਆ, ਜੇ ਤੁਹਾਡੀ ਲੋੜ ਹੈ। ਹਾਂਜੀ, okay, thank you so much. ਤੇ ਜੇ ਆਪਾਂ ਜਾਈਏ ਮਨਜਿੰਦਰਪਾਲ ਜੀ ਨਾਲ, so ਮਨਜਿੰਦਰਪਾਲ, is there any information you'd like to give, any extra information about the whole COVID listening helpline? ਹਾਂਜੀ, ਮੈਂ ਦੱਸਣਾ ਚਾਹੁੰਦੀ ਹਾਂ ਕਿ ਤੁਹਾਨੂੰ ਯਾਦ ਹੋਏਗਾ ਜੇ ਹੁਣ ਮੇਰੇ ਖਿਆਲ ਮਾਰਚ ਵਿੱਚ ਸੀ ਜਿਹੜੀ ਗੱਲ ਹੋਈ, ਇੱਕ 19 ਸਾਲ ਦਾ ਬੱਚਾ ਤਰਨਤਾਰਨ ਡਿਸਟ੍ਰਿਕਟ ਤੋਂ ਆਇਆ ਸੀ, ਬਹੁਤ ਹੋਣਹਾਰ ਬੱਚਾ, A ਸਟਾਰ ਸਟੂਡੈਂਟ ਸੀ, ਤੇ ਅਜੇ 20 ਦਿਨ ਨਹੀਂ ਸੀ ਹੋਏ ਪਹੁੰਚੇ ਨੂੰ, ਐਜੂਕੇਸ਼ਨ ਸ਼ੁਰੂ ਕਰਨ ਆਇਆ ਸੀ ਯੂਨੀਵਰਸਿਟੀ ਵਿੱਚ ਲੰਡਨ ਵਿੱਚ, ਹੇਸ ਵੱਲ ਰਹਿੰਦੇ ਸਨ। ਤੇ 20 ਦਿਨਾਂ ਦੇ ਵਿੱਚ ਕੀ ਹੋਇਆ ਕਿਸੇ ਨੂੰ ਨਹੀਂ ਪਤਾ ਕਿ ਉਸਦੀ ਲਾਸ਼ ਲੱਭੀ ਸੀ ਇੱਕ, ਠੀਕ ਹੈ। ਤੇ ਸਾਰੇ ਲੋਕਾਂ ਨੇ ਬਹੁਤ ਸਹਾਇਤਾ ਦਿੱਤੀ ਪਰਿਵਾਰ ਨੂੰ। ਪਰਿਵਾਰ ਦਾ ਇਕਲੌਤਾ ਬੇਟਾ ਸੀ, ਪੰਜ ਭੈਣਾਂ ਦਾ ਵੀਰ ਸੀ, ਤੇ ਕਿਸੇ ਨੂੰ ਸਮਝ ਨਹੀਂ ਲੱਗੀ ਉਹ ਕੀ ਹੋਇਆ। ਵੀ ਉਹ ਬੱਚਾ ਇੰਨਾ ਹੋਣਹਾਰ, ਮਤਲਬ ਵੀ ਉਹ ਪੜ੍ਹਾਈ ਵਿੱਚ ਇੰਨਾ ਸ਼ੇਰ, ਉਹਨੇ ਅੰਗਰੇਜ਼ੀ ਵੀ ਕਿੰਨੇ ਮਾਹਿਰ ਨਾਲ ਸਿੱਖੀ ਸੀ, ਤੇ ਜਿੰਨੀ ਚੜ੍ਹਦੀ ਕਲਾ ਵਿੱਚ ਆਇਆ ਸੀ, ਆਪਣੇ ਮਾਂ ਪਿਓ ਨੂੰ ਕਹਿੰਦਾ ਸੀ ਵੀ ਤੁਹਾਨੂੰ ਹੁਣ ਕੰਮ ਨਹੀਂ ਕਰਨਾ ਪੈਣਾ। ਮਾਂ ਪਿਓ ਨੇ ਆਪਣੀ ਇੱਕ ਏਕੜ ਜ਼ਮੀਨ, 1 ਕਿੱਲਾ ਜ਼ਮੀਨ ਗਹਿਣੇ ਰੱਖ ਕੇ ਉਹਨੂੰ ਖਿਲਾਇਆ, ਮਤਲਬ ਉਹਨਾਂ ਵਿੱਚੋਂ ਸੀ ਜਿਹੜਾ ਐਕਚੁਅਲੀ ਪੜ੍ਹਾਈ ਕਰਨ ਆਇਆ ਸੀ। ਤੇ ਉਹਨੂੰ ਕੀ ਹੋਇਆ, ਜੇ ਉਹਦੇ ਕੋਲ ਕੋਈ ਹੈਲਪਲਾਈਨ ਹੁੰਦੀ ਐਸੀ, ਜੇ ਪਤਾ ਹੁੰਦਾ ਹੈ ਨਾ, ਗੁਰਦੁਆਰਿਆਂ ਵਿੱਚ ਐਸਾ ਮਦਦ ਮਿਲ ਸਕਦੀ ਹੈ, ਪਰ ਕਈਆਂ ਨੂੰ ਹੁੰਦਾ ਮੈਂ ਨਵਾਂ ਆਇਆ, ਮੈਂ ਕਿਹਨੂੰ ਫੋਨ ਕਰ, ਮੈਂ ਕਿਹਦੇ ਨਾਲ ਗੱਲ ਕਰਾਂ। ਜੇ ਸਾਡੀ ਹੈਲਪਲਾਈਨ, ਅਸੀਂ ਇਸ ਕਰਕੇ ਇਸ ਨੂੰ ਜ਼ਿਆਦਾ ਪਬਲਿਸਾਈਜ਼ ਕਰਨਾ ਚਾਹੁੰਦਾ ਹੈ, ਸਾਡੀ ਹੈਲਪਲਾਈਨ ਰਾਹੀਂ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਜੇ ਤੁਸੀਂ ਸਿਰਫ ਗੱਲ ਹੀ ਕਰਨੀ ਹੈ, ਇੱਕ ਅਨੋਨਿਮਸ ਤੌਰ ਤੇ ਸਿਰਫ ਗੱਲ ਹੀ ਕਰਨੀ ਕਿਸੇ ਨਾਲ, ਤੁਸੀਂ ਗੱਲ ਕਰ ਸਕੋਗੇ। ਹੁਣ ਤੁਹਾਨੂੰ ਪਤਾ UK ਵਿੱਚ ਗਿਆਨੀ ਸੁਖਾ ਸਿੰਘ ਬਹੁਤ ਸੋਹਣੀ ਸਿੱਖ ਹੈਲਪਲਾਈਨ ਚਲਾ ਰਹੇ ਨੇ, ਉਸੇ ਤਰ੍ਹਾਂ ਇੱਕ ਹੋਰ ਭੈਣ ਜੀ ਹੈ ਸਿੱਖ ਯੋਰ ਮਾਈਂਡ ਚਲਾ ਰਹੀ, ਉਹ ਸਾਰੇ ਪ੍ਰੋਫੈਸ਼ਨਲ ਸਰਵਿਸਿਜ਼ ਦੇਣਗੇ ਜੇ ਤੁਹਾਨੂੰ ਬੁਲਿੰਗ ਦੀ ਹੈਲਪ ਚਾਹੀਦੀ ਹੈ, ਐਂਡ ਸੋ ਔਨ ਐਂਡ ਸੋ ਫੋਰਥ। ਜਿੱਦਾਂ ਯੂਨਾਈਟਿਡ ਸਿੱਖਸ ਵੀ, ਮੈਂ ਇੱਕ ਵਕੀਲ ਹਾਂ, ਅਸੀਂ ਐਡਵੋਕੇਸੀ ਦੀ ਵੀ ਸਾਡਾ ਨੰਬਰ ਹੈ, ਤੁਸੀਂ ਜਦੋਂ ਵੀ ਫੋਨ ਕਰਕੇ ਸਾਨੂੰ ਕਹਿ ਸਕਦੇ ਹੋ। ਜਿਸ ਤਰ੍ਹਾਂ ਪਿਛਲੇ ਹਫ਼ਤੇ ਇੱਕ ਵੀਰ ਨੇ ਫੋਨ ਕੀਤਾ ਸੀ ਵੀ ਮੈਨੂੰ ਕੰਮ ਤੇ ਬਹੁਤ ਤੰਗ ਕਰ ਰਹੇ ਨੇ, ਤੇ ਮੈਂ ਸੋਚਿਆ ਵੀ ਜੇ ਮੈਂ ਹੈਲਪਲਾਈਨ ਤੇ ਜੇ ਲਿਸਨਿੰਗ ਹੈਲਪਲਾਈਨ ਤੇ ਫੋਨ ਕੀਤਾ ਹੁੰਦਾ, ਇਹਨੇ ਵੀ ਆਪਣਾ ਦਿਲ ਹੌਲਾ ਕਰਨਾ ਸੀ। ਬਾਅਦ ਵਿੱਚ ਮੈਨੂੰ ਕਹਿਣਾ ਸੀ ਤੁਸੀਂ ਵਕਾਲਤ ਦੀ ਹੈਲਪ ਲੈਣੀ ਹੈ, ਮਨਜਿੰਦਰਪਾਲ ਕੌਰ ਨੂੰ ਸੰਪਰਕ ਕਰ ਲਓ ਯੂਨਾਈਟਿਡ ਸਿੱਖਸ ਵਿੱਚ ਨਾ, ਮਤਲਬ ਕਿ ਆਪਣੇ ਜਿਹੜੀ ਮੈਂਟਲ ਐਂਗੁਇਸ਼ ਹੈ ਤੁਹਾਡੀ ਪ੍ਰੋਬਲਮ ਦੀ, ਉਸਨੂੰ ਇਸ ਹੈਲਪਲਾਈਨ ਰਾਹੀਂ ਹੌਲਾ ਕਰੋ, ਤੇ ਫਿਰ ਤੁਹਾਨੂੰ ਅਸੀਂ ਸਾਈਨ ਪੋਸਟ ਕਰੋਗੇ ਕਿ ਤੁਸੀਂ ਇੱਥੇ ਜਾ ਸਕਦੇ ਹੋ, ਉੱਥੇ ਜਾ ਸਕਦੇ ਹੋ, ਜਦੋਂ ਟੈਕਨੀਕਲ ਹੈਲਪ ਲੈਣੀ ਹੋਵੇ। ਪਰ ਜਿਹੜਾ ਪਹਿਲਾਂ ਤੁਹਾਡਾ ਪ੍ਰੋਬਲਮ ਹੈ, ਦੇਖੋ ਇੱਕ ਜਿਹੜਾ ਪ੍ਰੋਬਲਮ ਹੈ ਨਾ, ਉਹਦੇ ਕਿੰਨੇ ਗੰਢਿਆਂ ਵਾਂਗੂ ਬਹੁਤ ਉਹਦੇ ਛਿੱਲਾਂ ਨੇ,
है ना। अखीर में जो प्रॉब्लम अंदर है, जिस तरह वीर जी पॉल दस के हटे ने, शायद कुछ भी नहीं होंदा कई बार, पर वो अंदर है, पर उन्होंने कड्ढण लई तुहानूं गंढे दी छिल्लां वांगू छिल्लां लाउणीਆਂ ਪੈਣੀਆਂ ने। सो ਉਹ ਜਿਹੜਾ ਆਪਣੇ ਮਨ ਨੂੰ ਹੌਲਾ ਕਰਨਾ, ਇੱਕ ਲਿਸਨਿੰਗ ਹੈਲਪਲਾਈਨ ਰਾਹੀਂ ਸਾਡੀ ਆਸ ਹੈ ਕਿ ਜਿਸ ਤਰ੍ਹਾਂ ਉਹ ਬੱਚਾ, ਸਿੱਖ ਬੱਚਾ 20 ਦਿਨਾਂ ਦੇ ਵਿੱਚ ਕੀ ਉਹਦੇ ਮਨ ਵਿੱਚ ਆਇਆ, ਕਿਉਂਕਿ ਉਹ ਮਤਲਬ ਪੁਲਿਸ ਨੇ ਕਿਹਾ there is no foul play, ਮਤਲਬ ਉਹ ਕਹਿੰਦੇ ਵੀ ਉਹਨਾਂ ਦੀ ਇਨਕੁਐਸਟ ਹੋਣੀ ਆ ਹੁਣ, ਕੋਰਨਸ ਇਨਕੁਐਸਟ ਇਸ ਹਫ਼ਤਿਆਂ ਦੇ ਵਿੱਚ। ਸੋ ਵੇਖਿਓ ਕੀ ਕਹਿੰਦੇ, ਪਰ ਪੁਲਿਸ did not treat it as a suspicious death at all। ਸੋ ਇਸ ਨੂੰ ਮੁੱਖ ਰੱਖ ਕੇ ਅਸੀਂ ਕਿਹਾ ਹੈ ਵੀ ਦੁਨੀਆ ਵਿੱਚ ਕਿਸੇ ਵੀ ਕੌਮ ਦਾ ਕੋਈ ਵੀ ਹੋਵੇ, ਉਸ ਇਨਸਾਨ ਨੂੰ ਜਦੋਂ ਲੱਗੇ ਵੀ ਮੇਰੇ ਮਨ ਵਿੱਚ ਇੱਕ ਕੀੜਾ ਹੈ ਇਸ ਲਈ ਜਿਹੜਾ ਮੈਨੂੰ ਪਤਾ ਹੈ ਤੇ ਮੈਨੂੰ ਪਤਾ ਨਹੀਂ ਉਹ ਮੈਂ ਕਿਤਨਾ ਹੌਲਾ ਕਰਾਂ, ਕਿਉਂਕਿ ਮੈਨੂੰ ਮੈਂ ਸ਼ਰਮ ਵੀ ਖਾਨੀ ਆ, ਮੈਂ ਕਿਸੇ ਨੂੰ ਦੱਸਣਾ ਨਹੀਂ ਹੈ, ਪਰਿਵਾਰ ਨੂੰ ਵੀ ਨਹੀਂ ਦੱਸਣਾ ਹੈ ਨਾ, ਤੇ ਫਿਰ ਕਿਹਨੂੰ ਦੱਸ ਸਕੀਦਾ ਆ? ਕੋਈ ਅਨੋਨਿਮਸ ਹੋਵੇ, ਜਿਸ ਤਰ੍ਹਾਂ ਤੁਹਾਨੂੰ ਪਤਾ ਹੋਏਗਾ ਇੱਕ ਇੰਗਲੈਂਡ ਵਿੱਚ ਵੀ ਹੈ, ਸਾਰੇ ਦੇਸ਼ਾਂ ਵਿੱਚ ਹੈ, ਜਿੱਥੇ ਤੁਸੀਂ ਕਾਲ ਕਰ ਸਕਦੇ ਹੋ ਬੀਫ੍ਰੈਂਡਸ ਨਹੀਂ, ਆਪਾਂ ਸਮੈਰਿਟਨਸ ਹੈਲਪਲਾਈਨ ਆ, ਜਿੱਥੇ ਮੈਂ ਵੀ ਉੱਥੇ ਟ੍ਰੇਨ ਹੋਈ ਹਾਂ। ਸੋ ਮੈਨੂੰ ਪਤਾ ਹੈ ਉੱਥੇ ਤੁਹਾਨੂੰ ਸਿਖਾਉਂਦੇ ਨੇ ਕਿਤਨਾ ਕਿਸੇ ਦੀ ਗੱਲ ਸੁਣਨੀ ਹੈ, ਉਹ ਸੁਣਾਉਣ ਵਿੱਚ ਹੀ ਉਹਨਾਂ ਦਾ ਕੰਮ ਅੱਧਾ ਹੱਲ ਹੋ ਜਾਂਦਾ ਹੈ, ਕਿਉਂਕਿ ਉਹਨਾਂ ਨੇ ਫਿਰ ਆਪਣੀ ਨਾ ਆਵਾਜ਼ ਸੁਣੀ ਹੁੰਦੀ ਹੈ। ਜਦੋਂ ਤੁਸੀਂ ਆਪਣੀ ਆਵਾਜ਼ ਵਿੱਚ ਆਪਣੀ ਪ੍ਰੋਬਲਮ ਸੁਣ ਲੈਂਦੇ ਹੋ ਨਾ, ਉਹ ਜਿਹੜਾ ਦਿਮਾਗ ਵਿੱਚ ਬੈਠੀ ਆਵਾਜ਼ ਹੈ ਉਹ ਬਾਹਰ ਆ ਜਾਂਦੀ ਹੈ। ਸੋ ਮਤਲਬ ਕਿ ਨਾ ਜਿਸ ਤਰ੍ਹਾਂ ਕਿ ਚਾਨਣ ਪੈ ਜਾਂਦਾ ਹੈ, ਐਂਡ ਦੈਟਸ ਦ ਸਟਾਰਟ ਆਫ ਯੋਰ ਸੋਲੂਸ਼ਨ। ਹਾਂਜੀ ਹਾਂ, ਸੋ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਜ਼ਰੂਰ ਇਹ ਨੰਬਰ ਫੋਨ ਕਰੋ 033-003-00361 ਤੇ ਗੱਲ ਸ਼ੁਰੂ ਕਰੋ। ਸਾਡੇ ਜਿਹੜੇ ਸੇਵਾਦਾਰ 1 ਵਜੇ ਤੋਂ ਲੈ ਕੇ 7 ਵਜੇ ਤੱਕ। ਹਾਂਜੀ ਹਾਂ। ਹੋਰ ਕੁਐਸਚਨ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਆ ਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਇਹ ਹੈਲਪਲਾਈਨ ਯੂਕੇ ਦੇ ਵਿੱਚ ਇਸ ਟਾਈਮ ਹੈਗਾ ਆ, ਕਿ ਇਜ਼ ਦੇयर ਐਨੀ ਪਲਾਨਸ ਕਿ ਇੰਡੀਆ ਵਿੱਚ ਵੀ ਇਹੋ ਜਿਹਾ ਹੈਲਪਲਾਈਨ ਸ਼ੁਰੂ ਕਰਨ ਲਈ ਤੁਹਾਡਾ ਕੋਈ ਪਲਾਨ ਹੈਗੇ ਆ? ਹਾਂਜੀ, ਜਦੋਂ ਮੈਂ ਐਲਾਨ ਕੀਤਾ ਸੀ ਸਾਰਿਆਂ ਸੰਗਤ ਵਿੱਚ ਵੀ ਅਸੀਂ ਇਹ ਪ੍ਰੋਗਰਾਮ ਸ਼ੁਰੂ ਕਰਨ ਲੱਗੇ ਹਾਂ, ਸਾਨੂੰ ਸੇਵਾਦਾਰ ਦੀ ਲੋੜ ਹੈ, ਤੁਸੀਂ ਵੋਲੰਟੀਅਰ ਕਰੋ। ਸਾਨੂੰ ਇੰਡੀਆ ਤੋਂ, ਆਸਟ੍ਰੇਲੀਆ ਤੋਂ, ਮਲੇਸ਼ੀਆ ਤੋਂ, ਇਸ ਕਰਕੇ ਭੈਣ ਜੀ ਹਰਮੀਤ ਵੀ ਆਪਣੇ ਕਾਲ ਤੇ ਹਨ ਇਸ ਵੇਲੇ ਆਪਣੇ ਸ਼ੋਅ ਤੇ ਆਇਰਲੈਂਡ ਤੋਂ, ਕੈਨੇਡਾ ਤੋਂ, USA ਤੋਂ ਲੋਕਾਂ ਦੀ ਆਵਾਜ਼ ਆਈ ਵੀ ਅਸੀਂ ਵੀ ਟ੍ਰੇਨਿੰਗ ਲੈਣੀ ਹੈ, ਅਸੀਂ ਵੀ ਕਰਾਂਗੇ। ਸੋ ਅਸੀਂ ਪਹਿਲਾਂ ਸ਼ੁਰੂਆਤ ਕਰ ਰਹੇ ਹਾਂ UK ਵਿੱਚ, ਇਸ ਨੂੰ ਤੋੜ ਲਈਏ ਕਿਉਂਕਿ ਇਹ ਬਹੁਤ ਜ਼ਰੂਰੀ ਹੈ। ਸੋ ਸਾਨੂੰ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ, ਅਸੀਂ ਜੁਲਾਈ ਵਿੱਚ ਇੱਕ ਹੋਰ ਟ੍ਰੇਨਿੰਗ ਸੈਸ਼ਨ ਕਰਨ ਲੱਗੇ ਹਾਂ। ਟ੍ਰੇਨਿੰਗ ਦੇ ਰਹੇ ਨੇ ਇੱਕ ਵੀਰ ਜਸਬੀਰ ਸਿੰਘ ਜੋ ਟੌਪਿਕ ਤੇ ਆਸਟ੍ਰੇਲੀਆ ਤੋਂ, ਉਹ ਟ੍ਰੇਨਿੰਗ ਦਿੰਦੇ ਨੇ ਜ਼ੂਮ ਰਾਹੀਂ, ਤੇ ਅਸੀਂ ਜੁਲਾਈ ਵਿੱਚ ਟ੍ਰੇਨਿੰਗ ਸ਼ੁਰੂ ਕਰਨੀ ਹੈ। ਤੁਸੀਂ ਆਪਣਾ ਨਾਂ ਸਾਨੂੰ ਦੱਸੋ, ਭਾਵੇਂ ਇਸੇ ਨੰਬਰ ਤੇ ਫੋਨ ਕਰਕੇ ਦੱਸ ਦਿਓ ਕਿ ਤੁਸੀਂ ਟ੍ਰੇਨਿੰਗ ਲੈਣੀ। ਅਸੀਂ ਜੁਲਾਈ ਵਿੱਚ ਦੋ ਸੈਸ਼ਨਸ ਹੋਣਗੇ ਟ੍ਰੇਨਿੰਗ ਦੇ, 2-2 ਘੰਟਿਆਂ ਦੇ, ਆਨਲਾਈਨ ਹੋਏਗਾ, ਤੁਹਾਨੂੰ ਕਿਤੇ ਜਾਣਾ ਨਹੀਂ ਪੈਣਾ। ਔਰ ਸੋਹਣੇ ਤਰੀਕੇ ਨਾਲ ਅਸੀਂ ਸਾਰਿਆਂ ਨੇ ਟ੍ਰੇਨਿੰਗ ਅਟੈਂਡ ਕੀਤੀ ਹੈ, ਔਰ ਸੋਹਣੇ ਤਰੀਕੇ ਨਾਲ ਜਿਹੜੀ ਚੀਜ਼ ਤੁਸੀਂ ਸੋਚਦੇ ਤੁਹਾਨੂੰ ਉਸ ਦਾ ਪਤਾ ਸੀ ਨਾ, ਐਕਚੁਅਲੀ ਤੁਹਾਨੂੰ ਘੱਟ ਪਤਾ ਸੀ, ਉਸ ਉੱਥੇ ਜਾ ਕੇ ਤੁਹਾਨੂੰ ਪਤਾ ਲੱਗਦਾ ਅੱਛਾ ਇਹ ਜੋ ਅਸੀਂ ਸੋਚਦੇ ਸੀ ਆਪਾਂ ਇਸ ਤਰ੍ਹਾਂ ਹੈ, ਪਰ ਐਕਚੁਅਲੀ ਉਸ ਤਰ੍ਹਾਂ ਹੈ। ਸੋ ਟ੍ਰੇਨਿੰਗ ਵੀ ਬਹੁਤ ਜ਼ਰੂਰੀ ਹੈ। ਓਕੇ, ਤੇ ਇੱਕ ਹੋਰ ਗੱਲ ਕਿ ਜਿਹੜੇ ਤੁਹਾਡੇ ਸਾਰੇ ਹੈਲਪਲਾਈਨ ਵੋਲੰਟੀਅਰਸ ਆ, ਇਹ ਸਾਰੇ ਵੋਲੰਟੀਅਰਸ ਹੀ ਆ, ਦਿਸ ਨੋ ਵਨ ਇੰਪਲੋਇਡ, ਨਥਿੰਗ, ਉਹ ਸਾਰੇ ਆਪਣਾ ਹੀ ਸੇਵਾ ਕਰਦੇ ਆ, ਰਾਈਟ? ਸਾਨੂੰ ਨਾ ਕਾਮਿਕ ਰਿਲੀਫ ਵੱਲੋਂ ਛੋਟਾ ਜਿਹਾ ਗ੍ਰਾਂਟ ਮਿਲਿਆ ਹੈ, ਉਹਦੇ ਨਾਲ ਅਸੀਂ ਟ੍ਰੇਨਿੰਗ ਦੀ ਕਾਸਟ ਕਵਰ ਕਰ ਰਹੇ ਹਾਂ। ਉਹਦੇ ਨਾਲ ਅਸੀਂ ਜਿਹੜੇ ਵੀ ਵੋਲੰਟੀਅਰਸ ਆ ਉਹਨੂੰ ਅਸੀਂ ਜਿਸ ਤਰ੍ਹਾਂ ਕਹਿੰਦੇ ਨੇ ਨਾ ਆਨਰੇਰੀਅਮ ਦੇ ਰਹੇ ਹਾਂ, ਜਿੱਦਾਂ ਵੀ ਆਇਆ, ਮਤਲਬ ਕਿ ਉਹਨਾਂ ਦੇ ਟਾਈਮਲੀ, ਪਰ ਜਿਹੜੇ ਵੀ ਜੁੜੇ ਨੇ ਉਹ ਪੈਸੇ ਕਰਕੇ ਨਹੀਂ ਜੁੜੇ, ਪਰ ਕਿਉਂਕਿ ਸਾਨੂੰ ਗ੍ਰਾਂਟ ਮਿਲਿਆ ਹੈ ਕਾਮਿਕ ਰਿਲੀਫ ਤੋਂ, ਸੋ ਅਸੀਂ ਉਹਨਾਂ ਨੂੰ ਵੀ ਦੇ ਰਹੇ ਹਾਂ। ਤੇ ਉਸੇ ਤਰ੍ਹਾਂ ਜਿਸ ਤਰ੍ਹਾਂ ਅਸੀਂ ਨਾ ਰਿਸੋਰਸ ਪੈਕ ਤਿਆਰ ਕੀਤਾ ਹੈ ਉਹਦੇ ਖਰਚੇ ਲਈ, ਸੋ ਅਸੀਂ ਖੁਸ਼ੀ ਨਾਲ ਕਹਿ ਸਕਦੇ ਹਾਂ ਕਿ ਇਹਦੇ ਵਿੱਚ ਕਿਸੇ ਤੇ ਕੋਈ ਬੋਝ ਨਹੀਂ ਹੋਏਗਾ, ਨਾ ਹੀ ਪੈਸਾ ਗਲਤ ਵਰਤਿਆ ਜਾ ਰਿਹਾ। ਜੋ ਸਾਨੂੰ ਗ੍ਰਾਂਟ ਮਿਲਿਆ ਉਹਨੂੰ ਅਸੀਂ ਖਰਚ ਕੇ ਇਹ ਸੇਵਾ ਕਰਦੇ ਹਾਂ। ਓਕੇ, ਤੇ ਜੇ ਇਸ ਵੇਲੇ ਕੋਈ ਸਾਡਾ ਪ੍ਰੋਗਰਾਮ ਦੇਖ ਰਿਹਾ ਤੇ they want to get involved and they want to help with the seva, what's the best way for them to get in contact with yourselves? ਹੁਣ ਮੈਂ ਤੁਹਾਨੂੰ ਇੰਨੇ ਸਾਰੇ ਨੰਬਰ ਦੇਣ ਦੀ ਥਾਂ ਜਿਹੜਾ ਆਹ ਨੰਬਰ ਹੈ ਨਾ ਹੈਲਪਲਾਈਨ ਦਾ, ਇਹ ਤੁਸੀਂ ਫੋਨ ਕਰਕੇ ਮੈਸੇਜ ਛੱਡ ਸਕਦੇ ਹੋ। ਸੋ ਦੈਟ ਮੈਂ ਇੱਕ ਹੋਰ ਨੰਬਰ ਨਾ ਦੇਣਾ ਪਵੇ ਜੋ ਯੂਨਾਈਟਿਡ ਦਾ ਨੰਬਰ ਹੈ ਵੈਬਸਾਈਟ ਤੇ। ਸੋ ਇਹ ਜਿਹੜਾ ਨੰਬਰ ਫਿਰ ਦੁਬਾਰਾ ਮੈਂ ਦੱਸ ਦਵਾਂ, ਮੈਂ ਵੀ ਭੁੱਲ ਜਾਂਦੀ ਹਾਂ, 033-003-00361
ਤੁਸੀਂ ਜਦੋਂ ਮਰਜ਼ੀ ਫੋਨ ਕਰਕੇ ਮੈਸੇਜ ਛੱਡ ਦਿਓ, ਪਰ ਸਾਡੀ ਜਿਹੜੀ ਲਿਸਨਿੰਗ ਹੈਲਪਲਾਈਨ ਆ ਉਹ ਮੰਡੇ ਟੂ ਫਰਾਈਡੇ 1 ਵਜੇ ਤੋਂ ਸ਼ਾਮ ਦੇ 7 ਵਜੇ ਤੱਕ ਅਸੀਂ ਕਰਦੇ ਹਾਂ। ਸੋ ਤੁਸੀਂ ਆਣ ਕੇ ਦੱਸ ਸਕਦੇ, ਤੁਸੀਂ ਟ੍ਰੇਨਿੰਗ ਲੈਣੀ ਹੈ ਜਾਂ ਤੁਸੀਂ ਹੈਲਪ ਲੈਣਾ ਹੈ, ਮਤਲਬ ਕਿਸੇ ਨਾਲ ਗੱਲ ਕਰਨੀ ਹੁੰਦੀ ਨਾ, ਤੁਸੀਂ ਆਣ ਕੇ ਸਾਡੇ ਨਾਲ ਗੱਲ ਕਰੋ ਤੇ ਸਾਡੇ ਜਿਹੜੇ ਟ੍ਰੇਨਡ ਭੈਣ ਵੀਰ ਨੇ ਉਹ ਤੁਹਾਡੀ ਗੱਲ ਸੁਣਨਗੇ। ਆਮ ਤੌਰ ਤੇ ਕੋਈ ਸੁਣਦਾ ਨਹੀਂ ਹੈ ਨਾ, ਆਪਾਂ ਕਹਿੰਦੇ ਨਾ ਮੇਰੀ ਗੱਲ ਸੁਣੋ, ਆਪਾਂ ਕਹਿ ਦਿੰਦੇ ਨਾ ਤੂੰ ਮੇਰੀ ਗੱਲ ਹੀ ਨਹੀਂ ਸੁਣਦਾ, ਉਹਦਾ ਮਤਲਬ ਕੀ ਹੁੰਦਾ, ਤੂੰ ਮੇਰੀ ਜਿਹੜੀ ਗੱਲ ਅੰਦਰਲੀ ਗੱਲ ਉਹ ਨਹੀਂ ਸੁਣ ਰਿਹਾ, ਕੰਨ ਵਿੱਚੋਂ ਤਾਂ ਸੁਣ ਰਿਹਾ ਪਰ ਮੈਨੂੰ ਮਤਲਬ ਵੀ ਤੁਸੀਂ ਮੰਨ ਨਹੀਂ ਰਹੇ। ਸੋ ਜਿਹੜੀ ਸੁਣਨੀ ਹੁੰਦੀ ਉਹ ਮਨ ਦੀ ਗੱਲ ਹੁੰਦੀ ਹੈ, ਸੁਣੀਏ ਮੰਨੀਏ ਮਨ ਕੀਤਾ ਪਾਓ। ਸੋ ਦ ਫਰਸਟ ਸਟੇਜ ਆਫ ਯੂਰ ਲਿਸਨਿੰਗ ਇਜ਼ ਥਰੂ ਯੂਰ ਈਅਰਸ, ਕੰਨ ਰਾਹੀਂ ਸੁਣਨਾ ਹੈ, ਪਰ ਸੁਣ ਕੇ ਫਿਰ ਉਸ ਤੇ ਪ੍ਰਭਾਵਕ ਹੋਣਾ, ਉਸਨੂੰ ਮਤਲਬ ਚਲਾਉਣਾ, ਉਸਨੂੰ ਮੰਨਣਾ, ਉਹ ਹੈ ਸਾਡੀ ਵੋਲੰਟੀਅਰ ਰੋਲ। ਤੇ ਉਹਨਾਂ ਨੇ ਤੁਹਾਡੀ ਗੱਲ ਸੁਣਨੀ ਹੈ ਕੰਨ ਵਿੱਚ ਪਈ ਤੇ ਫਿਰ ਐਸੀ ਸੁਣਨੀ ਹੈ ਕਿ ਤੁਹਾਨੂੰ ਲੱਗੇ ਕਿ ਮੇਰੀ ਗੱਲ ਕਿਸੇ ਨੇ ਸੁਣੀ ਹੈ। ਕਿਉਂਕਿ ਜੇ ਅਸੀਂ ਬੋਲੀ ਜਾਵਾਂਗੇ ਫਿਰ ਉਹਨੂੰ ਨਹੀਂ ਲੱਗਣਾ, ਸੁਣਾਉਣ ਵਾਲੇ ਨੂੰ ਨਹੀਂ ਲੱਗਣਾ ਕਿ ਕਿਸੇ ਨੇ ਮੇਰੀ ਗੱਲ ਸੁਣੀ ਹੈ। ਮੈਂ ਬੋਲ ਤਾਂ ਲਿਆ ਹੈ, ਕਿਸੇ ਦੇ ਕੰਨ ਵਿੱਚ ਵੀ ਪਿਆ ਹੈ, ਪਰ ਉਹਦੇ ਕੰਨ ਤੇ ਦਿਮਾਗ ਵਿੱਚ ਹੋਰ ਵੀ ਬਹੁਤ ਚੀਜ਼ਾਂ ਸੀ, ਇਸ ਕਰਕੇ ਉਹਨੇ ਮੇਰੀ ਨਹੀਂ ਸੁਣੀ। ਸੋ ਅਸੀਂ ਆਪਣਾ ਮਨ ਖਾਲੀ ਕਰਕੇ ਤੇ ਸਿਰਫ ਤੁਹਾਨੂੰ ਸੁਣਨਾ ਹੀ ਹੈ। ਹਾਂਜੀ, ਓਕੇ, ਤੁਹਾਡਾ ਬਹੁਤ ਬਹੁਤ ਥੈਂਕ ਯੂ। ਤੇ ਜੇ ਆਪਾਂ ਜਾਈਏ ਹਰਮੀਤ ਕੌਰ ਵੱਲ, ਸੋ ਹਰਮੀਤ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਡੇ ਕੋਲ ਕੋਈ ਮੈਸੇਜ ਜਾਂ ਕੋਈ ਵੀ ਗੱਲਬਾਤ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਲਿਸਨਿੰਗ ਹੈਲਪਲਾਈਨ ਬਾਰੇ, ਤੁਸੀਂ ਪਲੀਜ਼ ਦੱਸੋ ਸਾਨੂੰ। Actually, Majindapal and Paul Viji and the other Benji, they have already covered it. But I just want to convey this message, which is that we are in serious trouble if we don't speak up. And that's the whole purpose of this helpline, is to provide support and to caution when someone. So, like, please reach out. It's really important to do so, because it's emotions we live in our day. If we can't, example, if we live in a house which is dirty and dusty, we feel uncomfortable. It's the same, because we live in our mind 24 hours, and it's so important that we are heard, we are listened to, that we are understood, we are acknowledged, and that is the whole purpose of this helpline, which is again already covered. Okay, that's fine. Thank you so much, Harmeet. ਤੇ ਜੇ ਆਪਾਂ ਜਾਈਏ ਬਲਵੀਰ ਕੌਰ ਵੱਲ, ਤੇ ਤੁਸੀਂ ਦੱਸੋ ਸਾਨੂੰ ਕਿ ਤੁਹਾਡੇ ਕੋਲ ਕੋਈ ਮੈਸੇਜ ਹੈਗਾ ਕਿ ਤੁਹਾਨੂੰ ਕਿਉਂ ਲੱਗਦਾ ਇਹ ਫੋਨ ਲਾਈਨ ਜ਼ਰੂਰੀ ਹੈਗਾ, ਕੋਈ ਵੀ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ। ਠੀਕ ਹੈ, ਥੈਂਕ ਯੂ ਜੀ। ਮੈਸੇਜ ਤਕਰੀਬਨ ਇਹ ਹੈ, ਜਿਹੜੀ ਸਾਰੀ ਦੁਨੀਆ ਆਪਾਂ ਡਸਨਟ ਮੈਟਰ ਤੁਸੀਂ ਪ੍ਰੋਫੈਸ਼ਨਲ ਹੈ ਜਾਂ ਨਾਨ ਪ੍ਰੋਫੈਸ਼ਨਲ ਜਾਂ ਓਲਡ ਆ, ਸਾਰਿਆਂ ਨੂੰ ਲੋੜ ਹੁੰਦੀ ਆ ਕੋਈ ਮੇਰੀ ਗੱਲ ਸੁਣੇ, ਜਿੱਦਾਂ ਜੀ ਹੁਣੀ ਕਹਿੰਦੇ ਆ। ਪਰ ਕਿਸ ਟਾਈਮ ਆਪਾਂ ਸੋਚਦੇ ਆ ਇਹ ਗੱਲ ਛੋਟੀ ਜਿਹੀ ਹੈ, ਕੀ ਗੱਲ ਕਰਨੀ ਹੈ, ਹਨਾ, ਫਾਇਦਾ ਨਹੀਂ ਕੋਈ ਗੱਲ ਕਰਨ ਦਾ। ਤਕਰੀਬਨ ਰਿਸਰਚ ਵੀ ਰਹੀ ਆ, ਕਾਫੀ ਦੁਨੀਆ ਜਿਹੜੀ ਗੱਲ ਨਹੀਂ, ਉਹਨਾਂ ਦੀਆਂ ਹੋਰ ਬਿਮਾਰੀਆਂ ਸ਼ੁਰੂ ਹੁੰਦੀਆਂ, ਡਿਮੈਂਸ਼ੀਆ ਸ਼ੁਰੂ ਹੁੰਦਾ ਆ, ਆਈਸੋਲੇਸ਼ਨ ਤੇ ਉਹਨਾਂ ਕਰ ਰਹੇ ਆ, ਉਹ ਨਹੀਂ ਠੀਕ ਹੁੰਦੇ। ਤੇ ਤਕਰੀਬਨ ਜਿਹੜੇ ਕੰਮ ਵੀ ਕਰਦੇ ਆ ਉਹਨਾਂ ਦੇ ਵੀ ਹੋ ਜਾਂਦੀ। ਸੋ ਆਹ ਲਾਈਨ ਜਿਹੜੀ ਆ ਇਸ ਸੈਂਟ ਲਾਈਨ ਰੀਲੀ, ਤੇ ਇਹ ਸਾਰਿਆਂ ਨੂੰ ਵਰਤਣੀ ਚਾਹੀਦੀ। ਟਰਾਈ ਕਰਕੇ ਦੇਖ ਲਓ, ਇੱਕ ਵਾਰ ਫੋਨ ਕਰਕੇ ਦੇਖ ਲਓ, ਲੀਵ ਯੂਰ ਮੈਸੇਜ ਐਂਡ ਦੇਖੇ ਕੀ ਜਵਾਬ ਆਉਂਦਾ। ਤੇ ਤੁਹਾਨੂੰ ਫਾਇਦਾ ਲੱਗਦਾ ਤੇ ਫਿਰ ਤੁਸੀਂ ਵਰਤੋ, ਨਹੀਂ ਫਾਇਦਾ ਤਾਂ ਫਿਰ ਤੁਸੀਂ ਪਤਾ ਲੱਗਦਾ ਤੁਸੀਂ ਹੋਰ ਨੂੰ ਵੀ ਦੱਸੋ। ਇਹ ਹੈ ਜੀ। ਤੇ ਬਿਕਾਜ਼ ਉਹਨੂੰ ਚਾਹੀਦੀ ਆ, ਉਹ ਤਾਂ ਠੀਕ ਹੈ। ਜਿਸ ਸਟੋਰੀ ਦੱਸ ਯੰਗ ਲੈਡ ਇੰਡੀਆ ਤੋਂ ਆਇਆ ਹੈ, ਤੇ ਤੁਸੀਂ ਨਾ ਦੁਨੀਆ 'ਚ ਆਪਾਂ 10 ਬੰਦੇ ਬੈਠੇ ਇਕੱਲੇ ਆਈਸੋਲੇਟ ਫਿਰ ਵੀ ਅਲਾਉ ਨਹੀਂ ਹੋ ਸਕਦੇ। ਤਕਰੀਬਨ ਇਟਸ ਵੈਰੀ ਵੈਰੀ ਇੰਪੋਰਟੈਂਟ, ਤੁਸੀਂ ਟੈਲੀਫੋਨ ਚੁੱਕੋ, ਗੱਲ ਕਰੋ ਤੇ ਆਪਦਾ ਮਨ ਹੌਲਾ ਕਰੋ। ਠੀਕ ਹੈ ਜੀ। ਹਾਂਜੀ ਹਾਂਜੀ, ਥੈਂਕ ਯੂ so much। ਤੇ ਜੇ ਆਪਾਂ ਜਾਈਏ ਪੋਲ ਵੱਲ, ਸੋ ਪੋਲ, is there anything you'd like to say in the end? To be honest, I think Benji and our other guest speakers have covered most of the issues. You see, many for the viewers shouldn't feel that there's anything wrong with picking up the phone and wanting to speak to somebody. It's if service hagia na fedaya, please feel free to use it. Simple as that. ਹੋਰ ਸਾਰੇ community who use ਕਰਦੇ ਆ, we need something specifically for ਆਪਣੇ ਬੰਦੇ feel they can pick up the phone to the Lord job and they want to sort of make themselves feel it.
ਓਕੇ ਸੋ ਧੰਨਵਾਦ ਤੁਹਾਡਾ ਸਾਰਿਆਂ ਦਾ ਸਾਡੇ ਪ੍ਰੋਗਰਾਮ ਵਿੱਚ ਜੁੜਨ ਲਈ ਤੇ ਜੇ ਤੁਹਾਨੂੰ ਮਦਦ ਹੈਗਾ ਆ ਪਲੀਜ਼ ਤੁਸੀਂ ਇਸ ਹੈਲਪਲਾਈਨ ਤੇ ਕਾਲ ਕਰਿਓ ਜੋ ਯੂਨਾਈਟਿਡ ਸਿੱਖਸ ਕੰਮ ਕਰ ਰਹੇ ਆ ਬਹੁਤ ਚੰਗਾ ਕੰਮ ਕਰ ਰਹੇ ਆ ਤੇ ਸਾਨੂੰ ਮੇਰੇ ਖਿਆਲ ਨਾਲ ਸਾਡੀ ਕਮਿਊਨਿਟੀ ਨੂੰ ਇਸ ਹੈਲਪਲਾਈਨ ਦੀ ਲੋੜ ਹੈ ਤੇ ਆਪਾਂ ਬਹੁਤ ਲੱਕੀ ਆ ਕਿ ਇਹਨਾਂ ਨੇ ਇਕੱਠੇ ਹੋ ਕੇ ਇਹ ਹੈਲਪਲਾਈਨ ਸ਼ੁਰੂ ਕੀਤਾ ਆ ਤੇ ਸਾਡਾ ਵੀ ਫਰਜ਼ ਬਣਦਾ ਕਿ ਆਪਾਂ ਇਸ ਫੋਨ ਲਾਈਨ ਨੂੰ ਸਪੋਰਟ ਕਰੀਏ ਜੇ ਤੁਸੀਂ ਵੋਲੰਟੀਅਰ ਕਰਨਾ ਚਾਹੁੰਦੇ ਹੋ ਜਾਂ ਤੁਹਾਨੂੰ ਪਤਾ ਕਿ ਕੋਈ ਪ੍ਰੋਬਲਮ ਦੇ ਵਿੱਚ ਹੈਗਾ ਆ ਪਲੀਜ਼ ਤੁਸੀਂ ਇਸ ਹੈਲਪਲਾਈਨ ਦੇ ਨੰਬਰ ਦਾ ਫੋਨ ਫੋਰਵਰਡ ਕਰਿਓ ਤੇ ਜੇ ਤੁਹਾਨੂੰ ਲੋੜ ਆ ਜਰੂਰ ਇਸ ਨੰਬਰ ਤੇ ਕਾਲ ਕਰਿਓ ਤੇ ਬਣੇ ਰਹੋ KTV ਦੇ ਨਾਲ ਮੇਰੇ ਵੱਲੋਂ ਪਿਆਰ ਭਰੀ